थर्सडे आ चुके हैं और टीवी दे उत्ते है, प्रोग्राम भी आ चुके हैं जिते घड़ी दे उत्ते 7 बज चुके ने ईएसटी ईस्टर्न टाइमिंग्स दे हिसाब नाल। जद असी इस प्रोग्राम की शुरुआत करते हैं न्यूयॉर्क स्टूडियो तो सानू सरगर्मियां सुनन नू मिलदियां हन कि रियल एस्टेट अते मॉर्गेज जगत दे विच की चल रहा। 2020 मार्च दे विच जिहड़ा कोविड-19 की सिचुएशन शुरू हुई, लगभग उस तो बाद एक साल पूरा होया, एक साल दे विच कई सारी परेशानियों का सामना सानू करना पिया। सानू जॉब तो फायर भी किया गया और रेस्टोरेंट्स होटल्स हॉस्पिटैलिटी बिजनेस टूरिज्म बिजनेस की गल करिए सानू घर भी बहना पिया क्योंकि जिहड़े टूरिस्ट सीगे आ नहीं रहे सीगे, जिस करके रेस्टोरेंट अते एविएशन कंपनीज अते तमाम जिहड़े होर वक वक ऑर्गेनाइजेशन ने उन्हां दे विच उन्हां ने स्टाफ नू कट किया। पर वैक्सीनेशन लगन तो बाद हुण हौली हौली जिवें ऑर्गेनाइजेशनस मुड़ तो अपने इंप्लॉइज़ नू वापस बुला रही हैं और कह रही हैं कि तुसीं ज्वाइन कर सकते हो, जिन्हां ने ज्वाइन कर भी लिया जिन्हां दी हुण इनकम बननी शुरू होगी। की तुसीं हुण 2021 दे विच हुण अपना आपदा घर लै सकते हो, की तुहाडा लोन होएगा, की इस साल काम करते हुए तुहानू की ध्यान दे विच रखण दी जरूरत है, किन्नी इनकम तुहानू होनी चाहिए ताकि तुहानू 2021 दे विच इस साल दे विच तुहानू आपदा ड्रीम हाउस मिल सके। अज जिहड़ा मौसम सीगा वह भी बहुत खुशनुमा सीगा, दिस वैदर वॉज वेरी प्लेजेंट टूडे एंड यू नो इट वॉज रेनिंग इन न्यूयॉर्क एंड वैन इट कम्स टू रिचमंड हिल वी ऑलवेज टॉक अबाउट वी ऑलवेज एम्फसाइज वट्स हैपनिंग हेयर इन क्वींस वट्स हैपनिंग हेयर इन लॉन्ग आइलैंड एंड न्यूयॉर्क एंड मी तो मैनू चेते आ जाते हैं पकौड़े, मी तो मैनू चेते आ जाती है चाह और मी तो मैनू चेते आ जाता पंजाब एवेन्यू। एंड जद मी पैंदा तो मैं पंजाब एवेन्यू की चाह के पकौड़े भी याद आते, मैं स्पैशली सवेरे छक के आया उतों की। हुण मैं तुहानू सीधा लैके चल रहा पंजाब एवेन्यू जिथे हरमन सिंह जी तो रमनप्रीत साढ़े नाल मौजूद ने, जिन्हां ने इस मीह का आनंद भी लिता और जिथे मीह पै रहा है उत्थे रियल एस्टेट जगत जिहड़ा और जिहड़ा मॉर्गेज जगत है वह गर्म हो रहा। देखा जी की कॉम्बीनेशन हैगा, लैट्स गो टू रिचमंड हिल पंजाब एवेन्यू एंड आई हैव हरमन सिंह एंड रमनप्रीत विद मी। सत श्री अकाल जी दोनों। सत श्री अकाल जी सारे लोग। जी हरमन वीर जी, मैं लगता कि चाह पकौड़े तो तुम छक ले होने, मौसम बहुत वधिया रहा अज रिचमंड हिल दे विच। मौसम बहुत अच्छा है जी, पंजाब एवेन्यू के कोने से बैठे हुए हैं, हिस्टोरिकल स्ट्रीट जी ग्रैंड ओपनिंग की मिलकर सारे ने जी, इट्स अ वेरी लैंडमार्क स्ट्रीट बन गई है। हूँ तो असं एड्रेस भी कई बार अपने क्लाइंट को देने हैं कि पंजाब एवेन्यू के कोने से, पहले असं कहते थे कि जी 118 स्ट्रीट के 101 के कॉर्नर से लैफ्ट बुलेवर्ड से अपोजिट सेंटेंडर बैंक से, हूँ असं कहने जी पंजाब एवेन्यू के कॉर्नर से। क्या बात, इन्ना चीज़ों से क्लाइंट सा सीधा ड्राइव करके पहुँच जाता है। इट्स अ बिग प्लस फॉर अस, साडी बड़ी साडे भी बड़ी अच्छी मोमेंट है साडे वास्ते कि भई वी आर ऑन कॉर्नर ऑफ द नोन पॉपुलर स्ट्रीट इन द वर्ल्ड। ड्रीम्स अमेरिका दे विच भी पूरे होंदे हन, इंडिया दे विच जद असी पंजाब एंड सिंध बैंक या फिर पंजाब बैंक या फिर पंजाब एंड वख-वख बैंक सुनदे सीगे तां साडा मन खुश हो जांदा सीगा, लेकिन जद हुण अमेरिका दे विच पंजाब एवेन्यू सुनदे आ तां मन होर भी ज़्यादा खुश हो जांदा और मन करदा कि इह तां आपदा ही शहर है, आपदा ही पिंड है और आपदी ही जगह हैगी है। रमन किन्ना इंपोर्टेंट है साडी यंग जनरेशन लई कि जद असीं पंजाब एवेन्यू दा एड्रेस किसी नूं देने आ, बहुत ज़्यादा इंपोर्टेंट वैल्यू रखता है चीज़ हरकीरत जी, क्योंकि जो तुसीं गल कीती पंजाब एंड सिंध बैंक, मेरे फादर उत्थों दी रिटायर हुए ने तो मैनूं पता है कि पंजाब वर्ड की किन्नी एम्फसाइज है साडी कम्यूनिटी दे विच, क्योंकि उत्थों ही असीं सारे ग्रो कीते आ। जद कदी भी यूथ नाल गल कीती जांदी है सारियां नूं जदों दस्या जांदा है कि हाँ भी पंजाब एवेन्यू, इत्थे तक कि यह यूएस दे विच नहीं किसी बाहरली दी कंट्री विच भी किसी नाल मैं गल करना वा या अपने यारां दोस्तां नाल भी गल करना वा, उन्हां नूं इन्ना पता है कि हाँ जी पंजाब एवेन्यू दे उत्ते साडा ऑफिस पैंदा है, ते अगले कहिंदे ने हाँ असीं तेरी हाँ अगर फोटोआं देखियां सी या जो तुसीं कवरेज कीती सी अपने चैनल दे उत्ते, ते ओह कहिंदे ने हाँ पिछे ऑफिस नज़र आया सी ते अगे पंजाब एवेन्यू नज़र आया सी। वाह, एंड दैट्स वेरी गुड। और असी इत्थे पंजाब ते पंजाबियत दी गल करदे आं, हरमन जी की खबरां हैगियां हुण रियल एस्टेट जगत दे विच और किवें ओमनी मॉर्गेज ओमनी रियलिटी सारयां दे ड्रीम्स नूं ट्रू कर रही है? जे मार्केट ते जी हॉट है कि जिवें असी एवरी वीक बोलदे हैगे आ कि डेफिनेटली इस टाइम परफेक्ट टाइम है बाय करन दा, जिन्हां ने वेचना है सैल करन दा, जिन्हां रीफाइनेंस करानियां ने। पिछले महीने रेट थोड़े उपर जाने शुरू हो गए सीगे बट लास्ट दो दिन तो रेट्स फिर घटने शुरू हो गए ने, ते सानू अजे भी रीफाइनेंस की कॉल आउंदियां ने, जिन्हां ने रीफाइनेंस नहीं कराया परफेक्ट टाइम हुण भी हैगा भी रीफाइनेंस कराओ,
ਆਪਣਾ ਰੇਟ ਨੂੰ ਲੌਕ ਕਰੋ ਲੋਐਸਟ ਲੈਵਲ ਤੇ, ਜਾਂ ਨੈਕਸਟ 30 ਈਅਰ ਤੁਹਾਡੀ ਪੇਮੈਂਟ ਰਿਡਿਊਸ ਹੋਵੇ, ਓਨੀ ਤੁਹਾਡੀ ਸੇਵਿੰਗ ਹੋਵੇ, ਉਹ ਤੁਹਾਡਾ ਪੀਸ ਆਫ ਮਾਇੰਡ ਹੁੰਦਾ ਵੇ ਕਿ ਤੁਹਾਡਾ ਬਜਟ ਜਿਹੜਾ ਵੇ ਮੈਨੇਜ ਹੁੰਦਾ ਵੇ। ਤੇ ਸੈਕਿੰਡਲੀ ਜਿਹੜਾ ਹੈ ਕਿ ਮਾਰਕੀਟ ਜਿਹੜੀ ਹੈ ਕਿ ਵੀ ਸਾਨੂੰ ਕਾਲਾਂ ਆਉਂਦੀਆਂ ਨੇ ਕਿ ਵੀ ਮਾਰਕੀਟ ਸੁਣਦੇ ਪਏ ਆ ਮਾਰਕੀਟ ਕ੍ਰੈਸ਼ ਹੋਏਗੀ, ਮਾਰਕੀਟ ਡਾਊਨ ਹੋਏਗੀ। ਜਿਵੇਂ ਮੈਂ ਲਾਸਟ ਵੀ ਪ੍ਰੋਗਰਾਮ ਤੋਂ ਬੋਲਿਆ ਸੀਗਾ ਕਿ ਜਿਹੜੇ ਕਮਿਊਨਿਟੀ ਏਰੀਆਜ਼ ਹੁੰਦੇ ਨੇ, ਜਿੱਥੇ ਆਪਣੀ ਕਮਿਊਨਿਟੀ ਮੂਵ ਹੋ ਰਹੀਆਂ ਨੇ ਜਾਂ ਦੂਜੀ ਸਾਊਥ ਏਸ਼ੀਅਨ ਕਮਿਊਨਿਟੀ ਮੂਵ ਹੁੰਦੀਆਂ ਨੇ, ਉਹਨਾਂ ਏਰੀਆ ਦੇ ਵਿੱਚ ਡਾਊਨ ਪ੍ਰਾਈਸਿਸ ਡਾਊਨ ਦੇ ਚਾਂਸਿਸ ਘੱਟ ਹੁੰਦੇ ਨੇ, ਕਿਉਂਕਿ ਸਾਡੀ ਇੱਕ ਹੈਬਿਟ ਹੁੰਦੀ ਹੈ ਕਿ ਅਸੀਂ ਉਹਨਾਂ ਕੀ ਪੈਰ ਚੱਦਰ ਫਸਾਉਂਦੇ ਜਿੰਨੀ ਸਾਡੀ ਚੱਦਰ ਵੱਡੀ ਹੋਵੇ। ਅਸੀਂ ਆਪਣੀ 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 ਕਪੈਸਿਟੀ ਤੋਂ ਵੱਧ ਘਰ ਨਹੀਂ ਲੈਂਦੇ, ਤੇ ਅਸੀਂ ਉਹਨਾਂ ਹੀ ਲੈਂਦੇ ਹਾਂ, ਪੈਸੇ ਖਰਚ ਕਰਦੇ ਹਾਂ, ਤੇ ਉਹ ਮਾਰਕੀਟ ਜਿਹੜੀ ਸਟੇਬਲ ਰਹਿੰਦੀਆਂ ਨੇ। ਜਿੱਥੇ ਮਾਰਕੀਟ ਵੋਲੇਟਾਈਲ ਹੁੰਦੀਆਂ ਨੇ, ਜਿਹੜੀਆਂ ਦੂਜੀ ਕਮਿਊਨਿਟੀਜ਼ ਹੈਗੀਆਂ ਨੇ, 3% ਡਾਊਨ ਦਿੱਤਾ, 5% ਡਾਊਨ ਦਿੱਤਾ, ਜੋਬ ਦੇ ਰਿਲਾਈ ਕੀਤਾ, ਜੋਬ ਨਹੀਂ ਹੈ ਤੇ ਪੇਮੈਂਟ ਬੰਦ ਕਰਤੀ, ਜੋਬ ਹੈਗੀ ਹੈ ਤੇ ਪੇਮੈਂਟ ਦੇਤੀ, ਉਹ ਸਾਡੇ ਸਾਊਥ ਏਸ਼ੀਅਨ ਕਮਿਊਨਿਟੀ 'ਚ ਇਹ ਚੀਜ਼ ਨਹੀਂ ਹੁੰਦੀ। ਤੇ ਇਸ ਕਰਕੇ ਸਾਡੀਆਂ ਮਾਰਕੀਟਾਂ ਬੜੀਆਂ ਸਟੇਬਲ ਹੁੰਦੀਆਂ ਨੇ ਔਰ ਪ੍ਰਾਈਸਿਸ ਡਰੋਪ ਹੋਣ ਦੇ ਚਾਂਸਿਸ ਘੱਟ ਨੇ। ਇਨਫੈਕਟ ਜੋ ਸਾਡੀ ਜੋ ਆਪਣੀ ਰੀਡਿੰਗ ਹੈ, ਮਾਰਕੀਟ ਜੇ ਪ੍ਰਾਈਸਿਸ ਵਧਣਗੀਆਂ ਔਰ ਸਮਰ ਦੇ ਵਿੱਚ, ਨਾ ਬਜਾਏ ਕਿ ਮਾਰਕੀਟ ਘਟਣਗੀਆਂ। ਤੇ ਕਾਫੀ ਟਾਈਮ ਸਾਨੂੰ ਕਾਲ ਆਉਂਦੀ ਹੈ, ਅਸੀਂ ਜੀ ਮਾਈਂਡ ਚੇਂਜ ਕਰ ਲਿਆ, ਕਾਰ ਨੈਕਸਟ ਈਅਰ ਲਵਾਂਗੇ। ਮੇਰੀ ਰਿਕੁਐਸਟ ਉਹਨਾਂ ਨੂੰ ਹੈ ਵੀ ਕਿ ਨੈਕਸਟ ਈਅਰ ਕਰ ਲਓਗੇ ਤੇ ਉਹੀ ਉਹ ਕਰ ਤੁਹਾਨੂੰ 30-40 ਹਜ਼ਾਰ ਡਾਲਰ ਮਹਿੰਗਾ ਮਿਲੇਗਾ, ਸਸਤਾ ਨਹੀਂ ਮਿਲੇਗਾ। ਤੇ ਡੋਂਟ ਪੋਸਟਪੋਨ ਦਾ ਟਾਈਮ, ਆਪਣਾ ਪਲਾਨ ਅਗਰ ਕਰ ਲੈਣਾ, ਪਰਫੈਕਟ ਟਾਈਮ ਹੈ ਕਿ ਜੋ ਇੰਟਰਸਟ ਤੁਹਾਨੂੰ ਮਿਲ ਸਕਦਾ ਇਸ ਟਾਈਮ, ਉਹ ਤੁਹਾਨੂੰ ਦੁਬਾਰਾ ਨੈਕਸਟ ਈਅਰ ਮਿਲਣਾ ਮਿਲੇ, ਨੋਬਡੀ ਨੋਜ਼। ਅਗਰ ਨੈਕਸਟ ਈਅਰ 4% ਹੋ ਗਿਆ ਤੇ ਉਹਨਾਂ ਹੀ ਘਰ ਤੁਹਾਨੂੰ ਜ਼ਿਆਦਾ ਮਹਿੰਗਾ ਪੈ ਜਾਏਗਾ, ਭਾਵੇਂ ਤੁਸੀਂ ਤੁਹਾਡੇ ਪੈਸੇ ਬਚਾ ਵੀ ਲਏ। ਤੇ ਇਸ ਕਰਕੇ ਇਸ ਪਰਫੈਕਟ ਟਾਈਮ ਟੂ ਬਾਏ ਦਾ ਹਾਊਸ। ਬਿਲਕੁਲ ਹਰਮਨ ਜੀ, ਜਿਵੇਂ ਮੈਂ ਦੱਸਿਆ ਵੀ ਸੀਗਾ ਕਿ ਹੁਣ ਇਸ ਸਾਲ ਵੈਕਸੀਨੇਸ਼ਨ ਲੱਗਣ ਤੋਂ ਬਾਅਦ ਹੌਸਲਾ ਜਿਹੜਾ ਹੈਗਾ ਉਹ ਸਮਾਲ ਬਿਜ਼ਨਸਸ ਦਾ ਵੀ, ਜਿਹੜੇ ਸਾਡੇ ਬਿਜ਼ਨਸ ਮੈਨ ਜਾਂ ਵੁਮੈਨ ਨੇ, ਉਹਨਾਂ ਦਾ ਵੀ ਖੁੱਲ ਰਿਹਾ ਔਰ ਉਹ ਆਪਣੇ ਇੰਪਲੋਇਰਸ ਨੂੰ ਮੁੜ ਤੋਂ ਵਾਪਸ ਹਾਇਰ ਕਰ ਰਹੇ ਨੇ। ਕਿਸੇ ਦੇ ਹਸਬੈਂਡ ਨੇ ਜਾਂ ਕਿਸੇ ਦੇ ਵਾਈਫ ਨੇ ਅਗਰ ਆਪਣੀ ਜੋਬ ਸਟਾਰਟ ਕਰ ਦਿੱਤੀ ਹੋਏ ਐਂਡ ਦੇ ਵਾਂਟ ਟੂ ਐਡ ਦੈਟ ਇਨਕਮ, ਉਹ ਕਿਵੇਂ ਕੰਮ ਕਰਦਾ ਤੁਹਾਡਾ ਪਲਾਨ, ਪਲੀਜ਼ ਜ਼ਰੂਰ ਸਾਨੂੰ ਦੱਸੋ। ਦੇਖੋ, ਜਿਹੜੀ ਇਨਕਮ ਜਿਹੜੀਆਂ ਨੇ ਸਾਡੇ ਵੈਕਸੀਨ ਤੋਂ ਬਾਅਦ, ਵੈਸੇ ਮਾਰਕੀਟ ਹੋਰ ਜ਼ਿਆਦਾ ਬਿਜ਼ੀ ਹੋ ਗਈ ਹੈ ਕਿ ਕੰਫੀਡੈਂਸ ਲੈਵਲ ਵੱਧ ਗਿਆ ਸਾਰਿਆਂ ਦਾ, ਕਿ ਸਾਰੇ ਹੁਣ ਜਦ ਅਸੀਂ ਕਿਸੇ ਗੈਟ ਟੂਗੈਦਰ 'ਚ, ਪਹਿਲੇ ਬੰਦ ਹੋ ਗਈਆਂ ਸੀ, ਸਾਲ ਹੋ ਗਿਆ, ਹੁਣ ਅਸੀਂ ਲੈਟ ਸੇ ਅਸੀਂ ਡਿਨਰ 'ਤੇ ਗਏ ਲਾਸਟ ਵੀਕ ਆਪਣੇ ਫਰੈਂਡਸ ਦੇ ਨਾਲ, ਉਹੀਓ ਫਰੈਂਡਸ ਅਸੀਂ ਸਾਲ ਪਹਿਲੇ ਨਹੀਂ ਮਿਲਦੇ ਸੀ, ਪੂਰਾ ਸਾਲ ਨਹੀਂ ਮਿਲੇ, ਕਿਉਂਕਿ ਸਾਨੂੰ ਡਰ ਸੀਗਾ ਸਾਡੀ ਸੇਫਟੀ, ਫਰੈਂਡਸ ਦੀ ਸੇਫਟੀ, ਫੈਮਲੀਆਂ ਦੀ ਸੇਫਟੀ, ਅਤੇ ਟੋਟਲ ਆਉਣਾ ਜਾਣਾ ਬੰਦ ਸੀ। ਹੁਣ ਲਾਸਟ ਵੀਕ ਤੋਂ ਗੈਟ ਟੂਗੈਦਰ ਸ਼ੁਰੂ ਹੋ ਗਏ ਨੇ, ਸਾਰੇ ਆਪਸ 'ਚ ਜੋਕ ਰਾਉਂਡ ਕਰਦੇ ਹਾਂ, ਠੀਕ ਹੈ ਜੀ, ਇਨਵੀਟੇਸ਼ਨ ਉਹਨੂੰ ਭੇਜੋ ਜਿਹਨੇ ਵੈਕਸੀਨ ਲਵਾਈ ਹੋਈ ਹੈ, ਅਤੇ ਉਸ ਕਰਕੇ ਗੈਟ ਟੂਗੈਦਰ, ਛੋਟੀਆਂ ਗੈਟ ਟੂਗੈਦਰ ਸ਼ੁਰੂ ਹੋ ਗਈਆਂ ਨੇ। ਸੇਮ ਟਾਈਮ ਹੈ ਜਿਵੇਂ ਜੋਬ ਮਾਰਕੀਟ ਹੈ, ਜੋਬ ਮਾਰਕੀਟ ਇਨਵੀਟੇਸ਼ਨ ਦਾ ਕਾਰਡ ਲੈ ਕੇ ਆਉਂਦਾ ਸੀਗਾ, ਹੁਣ ਵੈਕਸੀਨੇਸ਼ਨ ਦਾ ਰੈਕਡ ਲੈ ਕੇ ਆਏਗਾ ਪਾਰਟੀ ਦੇ ਵਿੱਚ। ਆਉਣਾ ਚਾਹੀਦਾ, ਮੈਂ ਦੇਖੋ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿ ਜਿਹਦੇ ਨੂੰ ਨਹੀਂ ਹੋਇਆ, ਜਿਹਦੇ ਕੋਲ ਨਹੀਂ ਹੈ ਵੈਕਸੀਨੇਸ਼ਨ ਅਜੇ, ਰਾਈਟ, ਇਨਫੈਕਟ ਪ੍ਰੋਬਲਮ ਡਰ ਉਹਨੂੰ ਹੈ ਜਿਹਨੂੰ ਵੈਕਸੀਨ ਲੱਗ ਗਿਆ ਤਾਂ ਡਰ ਘੱਟ ਹੈਗਾ। ਰਾਈਟ, ਸੋ ਸੇਫਟੀ ਇਜ਼ ਬੋਥ ਸਾਈਡ, ਕਿ ਜ਼ਿਆਦਾ ਸੇਫਟੀ ਜਿਹਨੂੰ ਨਹੀਂ ਲੱਗਿਆ ਉਹਨਾਂ ਨੂੰ ਜ਼ਿਆਦਾ ਪ੍ਰਿਕਾਸ਼ਨ ਲੈਣੀ ਚਾਹੀਦੀਆਂ ਨੇ, ਔਰ ਵੈਸੇ ਵੀ ਅਗਰ ਵੈਕਸੀਨ ਮਿਲਦੀ ਪਈ ਹੈ ਲਗਾ ਲਓ, ਇਹ ਦੈਟਸ ਅ ਰਾਈਟ ਅਪਰੋਚ, ਕਿ ਵੀ ਸਾਰੇ ਕੰਫਰਟ ਇਨਵਾਇਰਮੈਂਟ ਹੋਵੇ ਤੇ ਸਰਾਊਂਡਿੰਗ 'ਚ ਤੁਸੀਂ ਖੁੱਲ੍ਹ ਕੇ ਆਪਣੀ ਲਾਈਫ ਨੂੰ ਬੈਕ ਟੂ ਨੋਰਮਲ ਲਿਆ ਸਕੋ। ਅਤੇ ਜਿਹੜੀ ਜੋਬ ਮਾਰਕੀਟ ਜਿਹੜੀ ਹੈ, ਜੋਬ ਮਾਰਕੀਟ ਬਹੁਤ ਜਿਵੇਂ ਲਾਸਟ ਈਅਰ ਟੋਟਲ ਡਿਸਟਰੋਏ ਹੋ ਗਈ ਸੀ, ਕੰਮ ਬੰਦ ਹੋ ਗਏ, ਕਈ ਕੰਪਨੀਆਂ ਪੇ ਕਰਦੀ ਰਹੀਆਂ ਆਪਣੇ ਇੰਪਲੋਈਜ਼ ਨੂੰ, ਨਾਓ ਦਾ ਇੰਪਲੋਈਜ਼ ਆਰ ਕਮਿੰਗ ਬੈਕ ਟੂ ਵਰਕ, ਕਿਸੇ ਕਿਸੇ ਇੰਪਲੋਈ ਜਗ੍ਹਾ ਦੇ ਉੱਤੇ ਫੁੱਲ ਟਾਈਮ ਇੰਪਲੋਇਮੈਂਟ ਨਹੀਂ ਮਿਲ ਰਹੀ ਹੈ, ਪਾਰਟ ਟਾਈਮ ਇੰਪਲੋਇਮੈਂਟ ਮਿਲ ਰਹੀ ਹੈ, ਕਿਸੇ ਨੂੰ ਓਵਰ ਟਾਈਮ ਮਿਲਦਾ ਸੀ ਓਵਰ ਟਾਈਮ ਨਹੀਂ ਮਿਲ ਰਿਹਾ। ਸੋ ਇਸ ਅ ਕੇਸ ਬਾਏ ਕੇਸ, ਅਗਰ ਕਿਸੇ ਦਾ ਕੋਈ ਸਿਚੁਏਸ਼ਨ ਹੈਗੀ ਹੈ, ਬੈਂਕਸ ਆਰ ਵੈਰੀ ਫਲੈਕਸੀਬਲ, ਅਗਰ ਤੁਹਾਨੂੰ ਸੈਲਰੀ ਮਿਲਣੀ ਸ਼ੁਰੂ ਹੋ ਗਈ ਹੈ, ਤੁਹਾਡੀ ਜੋਬ ਭਾਵੇਂ ਲਾਸਟ ਵੀਕ ਸ਼ੁਰੂ ਹੋਈ ਹੈ, ਈਵਨ ਦੈਨ ਅਸੀਂ ਤੁਹਾਡਾ ਲੋਨ ਉਸ ਇਨਕਮ ਦੀ ਬੇਸਿਸ ਕਰ ਸਕਦੇ ਹਾਂ, ਕਿਉਂਕਿ ਬੈਂਕ ਅੰਡਰਸਟੈਂਡਸ ਕਿ ਪਿਛਲਾ ਸਾਲ ਬੰਦ ਰਿਹਾ, ਹੁਣ ਬਿਜ਼ਨਸ ਖੁੱਲ੍ਹਣੇ ਸ਼ੁਰੂ ਹੋਏ ਨੇ, ਹੁਣ ਤੁਹਾਡੀ ਜੋਬ ਜਿਹੜੀ ਹੈ ਬੈਕ ਟੂ ਨੋਰਮਲ ਆ ਰਹੀ ਹੈ, ਤੁਹਾਨੂੰ 1 ਵੀਕ ਦਾ ਚੈੱਕ ਮਿਲ ਗਿਆ ਫੁੱਲ ਟਾਈਮ ਦਾ, ਅੰਟਿਲ ਨਾਓ ਤੋਂ ਲੈ ਕੇ ਕਲੋਜ਼ਿੰਗ ਤੱਕ ਤੁਹਾਡੇ ਮਹੀਨਾ ਡੇਢ ਮਹੀਨਾ ਹੋਰ ਲੱਗੇਗਾ, ਅਤੇ ਤਦ ਤੱਕ ਤੁਹਾਨੂੰ ਹੋਰ 5-6 ਪੇ ਚੈੱਕ ਮਿਲ ਜਾਣਗੇ ਫੁੱਲ ਟਾਈਮ ਦੇ, ਬੇਸਡ ਔਨ ਦੈਟ ਵੀ ਕੈਨ ਗੈਟ ਦ ਲੋਨ ਡਨ ਫਾਰ ਯੂ। ਬਿਲਕੁਲ, ਬੇਸਡ ਔਨ ਦੈਟ ਜਿਹੜਾ ਲੋਨ ਹੋਏਗਾ ਬਕਾਇਦਾ ਕੀਤਾ ਜਾਏਗਾ। 5164417000 ਇਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਆਪਣੀ ਅਪੋਇੰਟਮੈਂਟ ਬੁੱਕ ਕਰਾ ਸਕਦੇ ਹੋ ਹਰਮਨ ਸਿੰਘ ਜੀ ਹੋਰਾਂ ਨਾਲ। ਔਰ ਇਫ ਯੂ ਲੁਕਿੰਗ ਫੋਰ ਅ ਡ੍ਰੀਮ ਹਾਊਸ ਐਨੀਵੇਅਰ ਇਨ ਕੁਈਨਸ, ਲੌਂਗ ਆਈਲੈਂਡ ਐਂਡ ਲੌਂਗ ਆਈਲੈਂਡ ਦੀ ਅਗਰ ਗੱਲ ਕਰੀਏ ਤਾਂ ਬਹੁਤ ਵੱਡਾ ਹੈਗਾ, ਔਰ ਐਗਜ਼ਿਟ 52 ਤੋਂ ਵੀ ਅੱਗੇ ਚਲੇ ਜਾਈਏ ਤਾਂ ਵੀ ਡਿਕਸਲ ਤੋਂ ਵੀ ਅੱਗੇ ਚਲੇ ਜਾਈਏ, ਉੱਥੇ ਵੀ ਡੀਲ ਕੀਤੀ ਜਾਂਦੀ ਹੈ ਘਰ, ਉੱਥੇ ਅੱਗੇ ਵੀ ਸਸਤੇ ਮਿਲਦੇ ਨੇ ਜਿਵੇਂ ਰਮਨ ਨੇ ਪਿਛਲੀ ਵਾਰ ਦੱਸਿਆ ਸੀਗਾ। ਰਮਨ, ਜਿਹੜੇ ਘਰ ਦੀ ਇੰਸਪੈਕਸ਼ਨ ਹੁੰਦੀ ਹੈ ਉਹ ਕਿੰਨੀ ਇੰਪੋਰਟੈਂਟ ਹੁੰਦੀ ਹੈ ਕਰਾਉਣੀ? ਜੀ, ਹੋਮ ਇੰਸਪੈਕਸ਼ਨ ਕਰਵਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਸਭ ਤੋਂ ਪਹਿਲਾ ਸਟੈਪ ਹੁੰਦਾ ਜਿਹੜਾ ਕਿ ਅਸੀਂ ਆਪਣੇ ਬਾਇਰ ਨੂੰ ਜਾਂ ਆਪਣੇ ਕਲਾਇੰਟ ਨੂੰ ਸਭ ਤੋਂ ਪਹਿਲੇ ਉਹਨਾਂ ਨੂੰ ਇਹ ਚੀਜ਼ ਦੱਸਣੀ ਆ ਕਿ ਤੁਸੀਂ ਘਰ ਆਪਣਾ ਲੈ ਰਹੇ ਹੋ, ਜਦੋਂ ਉਹਨਾਂ ਦੀ ਆਫਰ ਅਪਰੂਵ ਹੁੰਦੀ ਹੈ ਤੇ ਉਸ ਤੋਂ ਬਾਅਦ ਅਸੀਂ ਹੋਮ ਇੰਸਪੈਕਸ਼ਨ ਕਰਾਉਂਦੇ ਹਾਂ, ਕਿਉਂਕਿ ਹੋਮ ਇੰਸ
ਤੁਹਾਡੇ ਘਰ ਦੀ ਇਲੈਕਟ੍ਰੀਕਲ ਜੋ ਵਾਇਰਸ ਵਗੈਰਾ ਦੀ ਕੁਆਲਿਟੀਆਂ ਹੋ ਗਈਆਂ, ਪੈਨਲਸ ਹੋ ਗਏ, ਇੱਥੇ ਤੱਕ ਕਿ ਉਹ ਇਹ ਵੀ ਦੱਸਦਾ ਹੈ ਕਿ ਹਾਂਜੀ ਜੀ ਜੋ ਤੁਹਾਡਾ ਹੌਟ ਵਾਟਰ ਹੈ ਘਰ ਦੇ ਅੰਦਰ ਉਹਦਾ ਟੈਂਪਰੇਚਰ ਕਿੰਨਾ ਹੈਗਾ, ਦ ਕੁਆਲਿਟੀ ਆਫ ਦ ਮਟੀਰੀਅਲ ਵਿਚ ਹੈਜ਼ ਬੀਨ ਯੂਜ਼ ਟੂ ਮੇਕ ਦ ਹਾਊਸ, ਲਾਈਕ ਬਿਲਡ ਦ ਹਾਊਸ, ਹੀ ਈਵਨ ਚੈੱਕਸ ਦੈਟ. ਐਂਡ ਦ ਮੋਸਟ ਇੰਪੋਰਟੈਂਟ ਐਂਡ ਦ ਕੋਸਟਲੀਐਸਟ ਥਿੰਗ ਇਫ ਯੂ ਟਾਕ ਇਨ ਟਰਮਸ ਆਫ ਅਪਲਾਇੰਸਿਸ, ਇਟਸ ਦੀ ਬੋਇਲਰ. ਤੇ ਬੋਇਲਰ ਹਮੇਸ਼ਾ ਚੈੱਕ ਕਰਵਾ ਕੇ ਉਹ ਇਹ ਵੀ ਦੱਸਦਾ ਹੈ ਕਿ ਅਗਰ ਤੇ ਬਿਲਕੁਲ ਬ੍ਰੈਂਡ ਨਿਊ ਹੈਗਾ ਤੇ ਉਹ ਇਹ ਦੱਸੇਗਾ ਕਿ ਕਿੰਨੀ ਕੁ ਉਹਦੀ ਲਾਈਫ ਲਾਸਟ ਕਰੇਗੀ, ਤੇ ਅਗਰ ਕੋਈ ਪੁਰਾਣਾ ਹੈਗਾ ਸੋ ਅਕੋਰਡਿੰਗ ਟੂ ਦ ਸੀਰੀਅਲ ਨੰਬਰ ਔਰ ਕੰਪਨੀ ਵਗੈਰਾ ਦੇ ਅਕੋਰਡਿੰਗ ਉਹ ਚੈੱਕ ਕਰਕੇ ਦੱਸਦੇ ਨੇ ਕਿ ਹਾਂਜੀ ਜੀ ਇਹ ਬੋਇਲਰ ਦੀ ਲਾਈਫ 5 ਸਾਲ 10 ਸਾਲ ਕਿੰਨੀ ਰਹਿ ਗਈ ਹੈ. ਤੇ ਹੋਮ ਇੰਸਪੈਕਸ਼ਨ ਇਜ਼ ਅ ਵੈਰੀ ਇੰਪੋਰਟੈਂਟ ਥਿੰਗ ਵਿਚ ਵੀ ਐਕਚੁਲੀ ਟੈਲ ਈਚ ਐਂਡ ਐਵਰੀ ਕਲਾਇੰਟ ਕਿ ਜ਼ਰੂਰ ਕਰਵਾਓ ਆਪਣਾ ਕੋਂਟਰੈਕਟ ਸਾਈਨ ਕਰਵਾਉਣ ਤੋਂ ਪਹਿਲਾਂ, ਤਾਂ ਕਿ ਅਗਰ ਕੋਈ ਵੀ ਟੁੱਟ ਭੱਜ ਜਾਂ ਕੋਈ ਵੀ ਚੀਜ਼ ਅਗਰ ਘਰ ਦੇ ਅੰਦਰ ਨਿਕਲਦੀ ਹੈ ਤੇ ਅਸੀਂ ਉਹਨੂੰ ਸੈਲਰ ਦੇ ਸਾਹਮਣੇ ਪ੍ਰੈਜੈਂਟ ਕਰਾਂਗੇ, ਜੋ ਅਗਰ ਲਿਸਟਿੰਗ ਏਜੰਟ ਹੋਏਗਾ ਉਹਦੇ ਸਾਹਮਣੇ ਪ੍ਰੈਜੈਂਟ ਕਰਾਂਗੇ, ਤੇ ਉਸ ਬਿਹਾਫ ਤੇ ਆਪਣੇ ਬਾਇਰ ਵਾਸਤੇ ਬੈਸਟ ਟੂ ਬੈਸਟ ਡੀਲ ਨੂੰ ਨੈਗੋਸ਼ੀਏਟ ਕਰਕੇ ਵੈਦਰ ਕ੍ਰੈਡਿਟ ਜਾਂ ਫਿਰ ਉਸ ਚੀਜ਼ ਨੂੰ ਰਿਪੇਅਰ ਕਰਵਾ ਕੇ ਦੇਵਾਂਗੇ. ਬਿਲਕੁਲ ਹਰਮਨ ਜੀ, ਸਵਾਲ ਇੱਥੇ ਹੋਰ ਵੀ ਆਏ ਹੋਏ ਨੇ ਈਮੇਲਾਂ ਦੇ ਉੱਤੇ. ਵੀ ਵਾਂਟ ਟੂ ਰੀਫਾਈਨਾਂਸ ਆਰ ਬਰੁਕਲਿਨ ਹਾਊਸ ਬਟ ਮੋਰਗੇਜ ਟੈਕਸ ਇਜ਼ ਹਿਊਜ ਟੂ ਪੇ ਅਗੇਨ, ਕੈਨ ਵੀ ਸੇਵ ਦੈਟ ਟੈਕਸ ਐਂਡ ਰੀਫਾਈਨਾਂਸ? ਹਾਂਜੀ, ਰੀਫਾਈਨਾਂਸ ਦੇ ਵਿੱਚ ਸਾਡੀ ਜੋ ਅਸੀਂ ਡਿਸਕਸ ਕੀਤਾ ਕਾਫੀ ਟਾਈਮ 'ਚ ਕਿ ਰੀਫਾਈਨਾਂਸ ਵਿੱਚ ਨਿਊਯਾਰਕ ਸਿਟੀ 'ਚ ਇੱਕ ਪ੍ਰੋਬਲਮ ਇਹ ਆਉਂਦੀ ਹੈ ਕਿ ਮੋਰਗੇਜ ਟੈਕਸ. ਮੋਰਗੇਜ ਟੈਕਸ ਦੀ ਇਹ ਪ੍ਰੋਬਲਮ ਹੈ ਕਿ ਜਦੋਂ ਜਿਹੜਾ ਕਿ ਕਾਮਨ ਨਹੀਂ ਹੈ ਦੂਜੀ ਸਟੇਟਾਂ ਵਿੱਚ, ਨਿਊਜਰਸੀ ਵਿੱਚ ਨਹੀਂ ਹੈ, ਕਨੇਡਾ 'ਚ ਨਹੀਂ ਹੈ, ਲੌਂਗ ਰਨ 'ਚ ਵੀ ਕਾਫੀ ਘੱਟ ਹੈਗਾ ਵੇ, ਨਿਊਯਾਰਕ ਸਿਟੀ 'ਚ ਮੋਰਗੇਜ ਟੈਕਸ ਬਹੁਤ ਜ਼ਿਆਦਾ ਵੇ. ਉਹ ਇੱਕ ਆਲਮੋਸਟ 1.8% ਹੁੰਦਾ ਵੇ ਤੁਹਾਡੀ ਮੋਰਗੇਜ ਅਮਾਊਂਟ ਦਾ. ਤੁਸੀਂ ਅਗਰ 4 ਸਾਲ ਕਰ ਲਿਆ, 5 ਲੱਖ ਦਾ ਲੋਨ ਲਿਆ, ਤੁਸੀਂ ਆਲਰੇਡੀ ਆਲਮੋਸਟ $9,000 ਪੇ ਕਰ ਚੁੱਕੇ ਹੋ. ਹੁਣ ਤੁਸੀਂ ਰੀਫਾਈਨਾਂਸ ਕਰਾਉਣ ਦੁਬਾਰਾ ਸਾਡੇ ਕੋਲ ਆਏ ਅਤੇ ਅਸੀਂ ਕਿਹਾ ਵੀ ਇਹ ਤੁਹਾਨੂੰ ਟੈਕਸ ਦੁਬਾਰਾ ਪੇ ਕਰਨਾ ਪਏਗਾ. ਉਹ ਕਈ ਵਾਰ ਵਰਤ ਨਹੀਂ ਹੁੰਦਾ, $9,000 ਰਿਕਵਰ ਕਰਨੇ ਬੜਾ ਲੌਂਗ ਪੀਰੀਅਡ ਆਫ ਟਾਈਮ ਲੱਗ ਜਾਂਦਾ ਵੇ. ਉਹਦੇ ਵਾਸਤੇ ਇੱਕ ਹੁੰਦਾ ਸੀਮਾ, ਉਹਨੂੰ ਕਹਿੰਦੇ ਨੇ ਕਿ ਅਸੀਂ ਮੋਰਗੇਜ ਟ੍ਰਾਂਸਫਰ ਦਾ ਟੈਕਸ ਹੁੰਦਾ ਵੇ ਪੁਰਾਣੇ ਬੈਂਕ ਨੂੰ ਕਾਲ ਕਰਕੇ ਟ੍ਰਾਂਸਫਰ ਕਰਕੇ ਨਵੇਂ ਬੈਂਕ ਨੂੰ ਕਰਦੇ ਹਾਂ. ਉਹ TDS ਪ੍ਰੋਸੈਸ ਹੁੰਦਾ, ਟਾਈਮ ਕੰਜ਼ਿਊਮਿੰਗ ਹੁੰਦਾ, ਕਾਫੀ ਬ੍ਰੋਕਰ ਨਹੀਂ ਕਰਦੇ, ਕਾਫੀ ਬੈਂਕ ਨਹੀਂ ਲਾਈਕ ਕਰਦੇ, ਕਿਉਂਕਿ ਉਹਦੇ 'ਚ ਤੁਹਾਨੂੰ ਐਕਸਟਰਾ ਰਿਸੋਰਸਿਸ ਲਗਾਉਣੇ ਪੈਂਦੇ ਨੇ. ਸਾਡੇ ਆਫਿਸ 'ਚ ਇੱਕ ਸਾਡੇ ਇੰਪਲੋਈ ਹੈ ਜੋ ਫੁੱਲ ਟਾਈਮ ਇਹ ਕੰਮ ਕਰਦੇ ਨੇ, ਅਤੇ ਅਸੀਂ ਇਹ ਕਰਦੇ ਹਾਂ ਸਰਵਿਸ ਦੇਣਾ ਸੀ ਕਲਾਇੰਟ ਨੂੰ ਕਿ ਜਿਹਦੇ ਨਾਲ ਇਹ ਵੀ ਕਿ ਥੋੜ੍ਹਾ ਪ੍ਰੋਸੈਸ ਈਜ਼ੀ ਹੋ ਜਾਵੇ ਔਰ ਅਫੋਰਡੇਬਲ ਹੋ ਜਾਵੇ, ਤੁਸੀਂ ਰੀਫਾਈਨਾਂਸ ਕਰਾ ਸਕੋ. ਅਗਰ ਤੁਹਾਨੂੰ ਦਿੱਕਤ ਆ ਰਹੀ ਹੈ ਸਾਨੂੰ ਕਾਲ ਕਰੋ. ਡਿਪੈਂਡ ਕਰਦਾ ਤੁਹਾਡਾ ਲੋਨ ਕਿਹੜੇ ਬੈਂਕ ਨਾਲ ਹੈਗਾ ਵੇ, ਸਾਰੇ ਬੈਂਕ ਨਹੀਂ ਲੋਨ ਟ੍ਰਾਂਸਫਰ ਕਰਦੇ, ਮਗਰ ਮੋਸਟ ਆਫ ਦਮ ਕਰਦੇ ਹੈਗੇ ਨੇ, ਅਤੇ ਉਹਦੇ ਵਾਸਤੇ ਸਾਨੂੰ ਕਾਲ ਕਰ ਸਕਦੇ ਹੋ ਅਤੇ ਮੈਂ ਤੁਹਾਡਾ ਬੈਂਕ ਦੇਖ ਕੇ ਦੱਸ ਦਿਆਂ ਕਿ ਉਸ ਬੈਂਕ ਦੇ ਨਾਲ ਤੁਹਾਡਾ ਸਾਨੂੰ ਟ੍ਰਾਂਸਫਰ ਕਰਕੇ ਔਰ ਕਿੰਨਾ ਟਾਈਮ ਲੱਗੇਗਾ, ਉਹ ਕਿੰਨੀ ਤੁਹਾਡੀ ਸੇਵਿੰਗ ਹੋਏਗੀ. ਠੀਕ ਹੈ ਜੀ. ਸੋ ਇਟ ਇਜ਼ ਯੈਸ, ਬਿਲਕੁਲ. ਹਰਮਨ ਜੀ ਅਤੇ ਰਮਨ ਜੀ, ਤੁਸੀਂ ਚਾਹ ਦੀ ਚੁਸਕੀ ਮਾਰੋ, ਤਾਂ ਤੱਕ ਮੈਂ ਵੀ ਮਾਰ ਲੈਣਾ ਇੱਕ ਬ੍ਰੇਕ ਦੇ ਉੱਤੇ ਜਾਂਦੇ ਹਾਂ. ਬ੍ਰੇਕ ਤੋਂ ਬਾਅਦ ਲਗਾਤਾਰ ਇਸ ਪ੍ਰੋਗਰਾਮ ਨੂੰ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ. ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ. ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਾਬ ਐਵਨਿਊ ਰਿਚਮੰਡ ਹਿੱਲ, ਜਿੱਥੇ ਸਾਡੇ ਨਾਲ ਮੌਜੂਦ ਹਨ ਹਰਮਨ ਸਿੰਘ ਅਤੇ ਰਮਨਪ੍ਰੀਤ ਸਿੰਘ. ਸ਼ਾਰਟ ਸੇਲ ਦੀ ਗੱਲ ਕਰੀਏ ਰਮਨ, ਉਹ ਮੈਂ ਜ਼ਰੂਰ ਜਾਣਨਾ ਚਾਹਾਂਗਾ, ਔਰ ਉਹ 'ਚ ਕੀ ਕੁਝ ਗਲਤ ਹੋ ਸਕਦਾ ਹੈ ਜਾਂ ਫਿਰ ਕਿਸ ਗੱਲ ਦੀ ਸਾਨੂੰ ਵਰੀ ਕਰਨ ਦੀ ਲੋੜ ਹੈ? ਜੀ, ਸ਼ਾਰਟ ਸੇਲ ਐਕਚੁਅਲੀ ਚੀਜ਼ ਹੁੰਦੀ ਹੈ ਕਿ ਜਦ ਕਦੀ ਕੋਈ ਬੰਦੇ ਨੇ ਬਹੁਤ ਟਾਈਮ ਤੋਂ ਆਪਣੀ ਮੋਰਗੇਜ ਪੇਮੈਂਟਸ ਨਾ ਦਿੱਤੀਆਂ ਹੋਣ, ਤੇ ਸ਼ਾਰਟ ਸੇਲ ਇੱਕ ਤਰੀਕੇ ਦੀ ਬੈਂਕ ਓਨ ਪ੍ਰੋਪਰਟੀ ਹੁੰਦੀ ਹੈ, ਤੁਹਾਨੂੰ ਸ਼ਾਰਟ ਸੇਲ ਅਪਰੂਵ ਕਰਵਾਉਣੀ ਪੈਂਦੀ ਹੈ ਬੈਂਕ ਕੋਲੋਂ. ਬਟ ਉਹਦੇ ਵਿੱਚ ਅਗਰ ਫੋਰ ਐਨ ਇੰਸਟੈਂਸ ਮੈਂ ਰੀਸੈਂਟਲੀ ਆਪਣੀ ਇੱਕ ਸ਼ਾਰਟ ਸੇਲ ਆਪਣੇ ਕਲਾਇੰਟ ਵਾਸਤੇ ਉਹਨਾਂ ਨੂੰ ਲੈ ਕੇ ਦਿੱਤੀ ਹੈ, ਅੰਡਰ ਕੰਟਰੈਕਟ ਗਈ ਹੈ ਡੀਲ, ਬਟ ਉਹਦੇ ਅੰਦਰ ਹੁੰਦਾ ਕੀ ਹੈ, ਅਕੋਰਡਿੰਗ ਟੂ ਦੀ ਬਾਇਰ ਸਾਈਡ ਤੁਹਾਡੀ ਸਭ ਤੋਂ ਵੱਡੀ ਹੈਡੇਕਸ ਆਉਂਦੀਆਂ ਨੇ ਕਿ ਤੁਹਾਨੂੰ ਜੋ ਪ੍ਰੋਪਰਟੀ ਹੈਗੀ ਹੈ ਉਹ ਵੇਕੈਂਟ ਡਿਲੀਵਰ ਹੋਵੇ, ਕਿ ਬਿਲਕੁਲ ਖਾਲੀ ਡਿਲੀਵਰ ਹੋਵੇ. ਹੁਣ ਜੋ ਉਹਨਾਂ ਨੇ ਸ਼ਾਰਟ ਸੇਲ ਲਿੱਤੀ ਉਹ ਇੱਕ ਮਲਟੀ ਫੈਮਿਲੀ ਸ਼ਾਰਟ ਸੇਲ ਸੀ, ਤੇ ਉਹਦੇ ਵਿੱਚ ਕੀ ਹੈ ਕਿ ਟੈਨੈਂਟਸ ਵੀ ਹੁੰਦੇ ਨੇ 2 ਫੈਮਿਲੀ ਦੇ ਵਿੱਚ, ਤੇ ਲੈਂਡਲੋਰਡ ਵੀ ਹੈਗਾ ਆਪ, ਤੇ ਉਹ ਸਾਰੀ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ. ਉਹਦੇ ਵਿੱਚ ਪ੍ਰਾਈਸ ਡੈਫੀਨੇਟਲੀ ਐਸ ਕੰਪੇਅਰ ਟੂ ਦ ਮਾਰਕੀਟ ਯੂ ਕੈਨ ਡੈਫੀਨੇਟਲੀ ਫਾਈਟ ਔਨ ਦ ਪ੍ਰਾਈਸ ਐਂਡ ਯੂ ਕੈਨ ਗੈਟ ਵੇ ਚੀਪਰ, ਬਟ ਯੂ ਰੀਅਲੀ ਹੈਵ ਟੂ ਬੀ ਸਟਰੋਂਗ ਵਾਇਲ ਮੂਵਿੰਗ ਅਹੈਡ, ਕਿਉਂਕਿ ਹੁਣ ਉਸ ਘਰ ਦੇ ਵਿੱਚ ਜਿਵੇਂ ਕੋਈ ਰਿਪੇਅਰ ਹੈਗੀਆਂ ਨੇ, ਜਿਵੇਂ ਹੁਣੇ ਅਸੀਂ ਥੋੜ੍ਹੀ ਦੇਰ ਪਹਿਲੇ ਹੋਮ ਇੰਸਪੈਕਸ਼ਨ ਬਾਰੇ ਡਿਸਕਸ ਕੀਤਾ, ਤੇ ਅਗਰ ਤੁਸੀਂ ਜਿਵੇਂ ਸ਼ਾਰਟ ਸੇਲ ਦੇ ਘਰ ਦੇ ਅੰਦਰ ਹੋਮ ਇੰਸਪੈਕਸ਼ਨ ਵਗੈਰਾ ਵੀ ਕਰਵਾਓਗੇ, ਉਹ ਅਪੇਰੈਂਟਲੀ ਬਾਇਰ ਦੀ ਆਪਣੇ ਵਾਸਤੇ ਹੁੰਦੀ ਹੈ ਕਿ ਮੈਨੂੰ ਕੱਲ੍ਹ ਨੂੰ ਘਰ ਦੇ ਅੰਦਰ ਐਂਟਰ ਕਰਨ ਤੋਂ ਬਾਅਦ ਕੀ ਕੰਮ ਕਰਵਾਉਣਾ ਪਏਗਾ, ਕਿਉਂਕਿ ਸੈਲਰ ਕੁਛ ਵੀ ਨਹੀਂ ਠੀਕ ਕਰਵਾ ਕੇ ਦੇਗਾ, ਕਿਉਂਕਿ ਉਹ ਇੱਕ ਬੈਂਕ ਤੋਂ ਅਪਰੂਵ ਹੋ ਰਹੀ ਹੈ ਸ਼ਾਰਟ ਸੇਲ. ਬੈਂਕ ਵਿਲ ਗੋਨਾ ਗਿਵ ਯੂ ਅ ਪ੍ਰੋਪਰਟੀ ਔਨ ਦੈਟ ਕਾਈਂਡ ਆਫ ਅ ਰੇਟ ਇਨ ਵਿੱਚ ਯੂ ਕੈਨ ਸੇਵ ਮਨੀ ਡੈਫੀਨੇਟਲੀ, ਬਟ ਯੂ ਹੈਵ ਟੂ ਲਾਈਕ ਪੇ ਫੋਰ ਐਵਰੀਥਿੰਗ, ਐਵਰੀ ਕਾਈਂਡ ਆਫ ਅ ਰਿਪੇਅਰ ਔਰ ਐਨੀ ਕਾਈਂਡ ਆਫ ਅ ਮੇਨਟੇਨੈਂਸ ਆਊਟ ਆਫ ਯੋਰ ਓਨ ਪੋਕਿਟ. ਸੋ ਅਸੀਂ ਇਹੀ ਓ ਕੋਸ਼ਿਸ਼ ਕਰਨੀ ਆ ਕਿ ਅਗਰ ਸਾਡੇ ਬਾਇਰ ਨੂੰ ਮਿਲ ਰਹੀ ਹੈ ਤੇ ਉਹਦੇ ਵਾਸਤੇ ਇੱਕ ਜੋ ਸਭ ਤੋਂ ਵੱਡੀ ਹੈਡੇ ਕਿ ਉਹ ਰਿਲੀਜ਼ ਹੋ ਜਾਵੇ ਕਿ ਉਹਨੂੰ ਕਦੀ ਜਾ ਕੇ ਟੈਨੈਂਟ ਐਵਿਕਸ਼ਨ ਰੂਲ, ਜੋ ਕਿ ਨਿਊਯਾਰਕ ਦਾ ਸਭ ਨੂੰ ਪਤਾ ਹੈ ਕਾਫੀ ਜ਼ਿਆਦਾ ਹੈਸਲ ਹੋ ਜਾਂਦੀ ਹੈ, ਹੈਡੇਕ ਬਣ ਜਾਂਦੀ ਹੈ, ਉਹ ਚੀਜ਼ ਨਾ ਟਰਨ ਹੋਵੇ.
ਤੇ ਨਾਲੇ ਪ੍ਰੋਪਰਟੀ ਦੇ ਅੰਦਰ ਅਗਰ ਟੂ ਫੈਮਿਲੀ ਹੈਗੇ ਨੇ ਤੇ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਇਲੈਕਟ੍ਰਿਸਿਟੀ ਦੇ 2 ਮੀਟਰ ਹੋਣੇ ਚਾਹੀਦੇ ਨੇ ਤੇ ਗੈਸ ਮੀਟਰ ਵੀ 2 ਲੀਗਲੀ ਇੰਸਟਾਲਡ ਹੋਣੇ ਚਾਹੀਦੇ ਨੇ। ਬਿਲਕੁਲ ਐਸਾ ਕਿ ਚੀਜ਼ਾਂ ਪੂਰੀ ਹੋਣਗੀਆਂ ਸੋ ਵੀ ਆਰ ਗੁੱਡ ਵਿਦ ਦ ਡੀਲ। ਠੀਕ ਹੈ ਰਮਨ, ਬਹੁਤ ਸੋਹਣਾ ਤੁਸੀਂ ਸਮਝਾਇਆ। ਮੈਂ ਕਿਹਾ ਇੰਨੇ ਇੰਟੈਲੀਜੈਂਟ ਤਾਂ ਤੁਸੀਂ ਹੋ, ਇੰਨੇ ਇੰਟੈਲੀਜੈਂਟ ਹੋ ਜਾਓਗੇ ਨਹੀਂ ਪਤਾ ਸੀਗਾ। ਲੱਗਦਾ ਕਿ ਤੁਹਾਡੇ 10ਵੀਂ ਤੇ 12ਵੀਂ ਦੇ ਵਿੱਚ ਵਧੀਆ ਨੰਬਰ ਆਏ ਹੋਣੇ ਆ ਕਲਾਸ ਦੇ ਵਿੱਚ। ਬਸ ਸਰ ਕਰਦੇ ਕਰਾਂਦੇ ਪਾਸ ਹੋ ਗਏ, ਉਹ ਬਹੁਤ ਅੱਛੀ ਚੀਜ਼ ਹੈ। ਹਰਮਨ ਜੀ, ਮੈਂ ਹੁਣ ਰੇਟ ਆਫ ਇੰਟਰਸਟ ਦੀ ਗੱਲ ਕਰ ਲਵਾਂ। ਜੇਕਰ ਸਟਾਕ ਮਾਰਕੀਟ ਦੀ ਗੱਲ ਕਰੀਏ, ਟ੍ਰੇਡਿੰਗ ਦੀ ਗੱਲ ਕਰੀਏ, ਜਦ ਮਾਰਕੀਟ ਉਹ ਥੱਲੇ ਜਾਂਦੀ ਹੈ ਤਾਂ ਰੇਟ ਆਫ ਇੰਟਰਸਟ ਨੂੰ ਕੀ ਫਰਕ ਪੈਂਦਾ? ਦੇਖੋ ਸਾਡਾ ਸਟਾਕ ਮਾਰਕੀਟ ਨਾਲ ਕੋਰੀਲੇਸ਼ਨ ਸਾਡਾ ਡਾਇਰੈਕਟਲੀ ਨਹੀਂ ਹੁੰਦਾ ਜੀ, ਮਗਰ ਇਹ ਹੁੰਦਾ ਕਿ ਜਦੋਂ ਮਾਰਕੀਟ ਥੱਲੇ ਜਾਵੇ ਤਾਂ ਉਸ ਵੇਲੇ ਰੇਟਸ ਵੀ ਥੱਲੇ ਆਉਂਦੇ ਨੇ, ਜਿਵੇਂ ਅੱਜ ਮਾਰਕੀਟ ਥੋੜ੍ਹੀ ਡਰਾਪ ਹੋਈ ਹੈ ਤੇ ਰੇਟਸ ਵੀ ਥੱਲੇ ਆਉਂਦੇ ਨੇ। ਸਾਡਾ ਜਿਹੜਾ ਕਨੈਕਸ਼ਨ ਹੁੰਦਾ ਮੋਰਗੇਜ ਰੇਟਸ ਦਾ ਉਹ ਬੌਂਡ ਮਾਰਕੀਟ ਨਾਲ ਹੁੰਦਾ, ਜੋ ਅਗਰ ਬੌਂਡ ਦੀ ਜਿਹੜੀ ਯੀਲਡ ਹੁੰਦੀ ਹੈ ਅਗਰ ਉਹ ਥੱਲੇ ਆਏਗੀ ਤਾਂ ਰੇਟਸ ਥੱਲੇ ਜਾਂਦੇ ਨੇ। ਤੇ ਵੀ ਆਲਵੇਜ਼ ਸਵੇਰ ਤੋਂ ਸ਼ਾਮ ਤੱਕ ਅਸੀਂ ਬੌਂਡ ਮਾਰਕੀਟ ਦੀ ਜਿਹੜੀ ਯੀਲਡ ਹੈਗੀ ਹੈ ਉਹਨੂੰ ਵਾਚ ਕਰਦੇ ਹਾਂ, ਉਹ ਸਾਨੂੰ ਦੱਸਦੀ ਹੈ। ਜਦੋਂ ਵੀ ਲਾਸਟ ਅੱਜ ਤੋਂ 6 ਮਹੀਨੇ ਪਹਿਲੇ 8 ਮਹੀਨੇ ਪਹਿਲੇ ਇਟ ਵਾਜ਼ ਅੰਡਰ 1%, ਅੱਜ ਹੈਗੀ 1.577 ਤੇ ਉਹ ਜਿਹੜੀ ਹੈ ਪਿਛਲੇ 1.7 ਤੇ ਵੀ ਚਲੀ ਗਈ ਸੀ ਤੇ ਰੇਟਸ ਥੋੜ੍ਹੇ ਖਰਾਬ ਹੋਣੇ ਸ਼ੁਰੂ ਹੋ ਗਏ ਸੀਗੇ। ਸੋ ਅੱਜ ਮਾਰਕੀਟ ਥੋੜ੍ਹੀ ਬੈਟਰ ਹੋਈ ਹੈ ਤੇ ਸਟਾਕ ਮਾਰਕੀਟ ਜਿਵੇਂ ਥੱਲੇ ਗਈ ਹੈ ਸਾਡੀ ਇੰਟਰਸਟਿਡ ਮਾਰਕੀਟ ਬੈਟਰ ਹੋਈ ਹੈ। ਠੀਕ ਹੈ, ਸੋ ਇਜ਼ ਦ ਕੋਰਿਲੇਸ਼ਨ ਸਮ ਟਾਈਮ ਆਪੋਜ਼ਿਟ ਹੁੰਦਾ ਵੇ, ਬਟ ਮੋਸਟ ਆਫ ਦਾ ਟਾਈਮ ਇਹ ਹੁੰਦਾ ਕਿ ਸਾਡੀ ਬਾਂਡ ਮਾਰਕੀਟ ਅਗਰ ਗੋਜ਼ ਡਾਊਨ ਯੀਲਡ ਰੇਟਸ ਗੋਜ਼ ਡਾਊਨ। ਹਰਮਨ ਜੀ, ਕਈ ਸਾਰੇ ਸਵਾਲ ਹੋਰ ਵੀ ਆਏ ਹੋਏ ਹਨ, ਉਹਨਾਂ ਨੂੰ ਵੀ ਪੁੱਛ ਲਈਏ। ਆਈ ਡਰਾਈਵ ਉਬਰ ਐਂਡ ਵੁੱਡ ਲਾਈਕ ਟੂ ਬਾਏ ਦਾ ਹਾਊਸ ਵਿਦ 5% ਡਾਊਨ ਪੇਮੈਂਟ। ਆਈ ਹੈਵ ਨਾਟ ਫਾਈਲਡ ਮਾਈ 2020 ਟੈਕਸ ਰਿਟਰਨ, ਕੈਨ ਆਈ ਅਪਲਾਈ ਅ ਲੋਨ ਬੇਸਡ ਅਪੋਨ ਮਾਈ 2019 ਟੈਕਸ ਰਿਟਰਨ? ਹਾਂਜੀ, ਤੁਸੀਂ ਆਪਣਾ ਆਪਣੀ ਟੈਕਸ ਰਿਟਰਨ 2019 ਦੀ ਬੇਸ 'ਤੇ ਲੋਨ ਅਪਲਾਈ ਕਰ ਸਕਦੇ ਹੋ ਐਜ਼ ਆਫ ਰਾਈਟ ਨਾਓ, ਕਿਉਂਕਿ 2020 ਦੀ ਡਿਊ ਡੇਟ ਨਹੀਂ ਆਈ। ਡਿਊ ਡੇਟ ਤਾਂ ਟੈਕਨੀਕਲੀ ਅੱਜ ਸੀਗੀ ਮਗਰ ਉਹਨਾਂ ਐਕਸਟੈਂਡ ਕੀਤੀ ਹੈ। ਤੁਸੀਂ ਐਕਸਟੈਂਸ਼ਨ ਵੀ ਲੈ ਸਕਦੇ ਹੋ, ਜੂਨ 'ਚ ਫਾਈਲ ਕਰ ਸਕਦੇ ਹੋ ਜਾਂ ਜਾ ਕੇ ਅਕਤੂਬਰ 'ਚ ਫਾਈਲ ਕਰ ਸਕਦੇ ਹੋ। ਸਾਡੇ ਕੋਲ ਕਾਫੀ ਕਲਾਇੰਟ ਆਉਂਦੇ ਨੇ ਜਿਹੜੇ ਐਂਡ 'ਚ ਅਕਤੂਬਰ 'ਚ ਸਪਟੰਬਰ ਅਕਤੂਬਰ 'ਚ ਲਾਸਟ ਈਅਰ ਫਾਈਲ ਕੀਤੀ ਸੀ, ਤਾਂ ਤੁਸੀਂ ਉਹ 2020 ਦੀ ਐਕਸਟੈਂਡ ਡਿਲੇ ਕਰ ਸਕਦੇ ਹੋ ਜੇ। ਮਗਰ 19 ਦੀ ਟੈਕਸ ਰਿਟਰਨ ਜਿਹੜੀ ਤੁਹਾਡੀ ਹੈਗੀ ਹੈ ਉਹ ਸਾਨੂੰ ਦੇਖਣੀ ਪਏਗੀ, ਤੁਸੀਂ ਕਿੰਨੇ ਦੀ ਫਾਈਲ ਕੀਤੀ ਹੈ ਅਤੇ ਕਿੰਨਾ ਕੁ ਲੋਨ ਤੁਹਾਡਾ ਅਪਰੂਵ ਹੋ ਸਕਦਾ ਵੇ। ਕਿਆ ਤੁਸੀਂ 5% ਡਾਊਨ 'ਤੇ ਲੋਨ ਲੈ ਸਕਦੇ ਹੋ? ਯੈਸ, ਅਸੀਂ ਬੜੇ ਆਪਣੇ ਉਬਰ ਡਰਾਈਵਰ ਜਿਹੜੇ ਸਾਡੇ ਭਰਾ ਹੈਗੇ ਨੇ ਕੰਸਟਰਕਸ਼ਨ ਵਾਲੇ ਨੇ ਜਿਨ੍ਹਾਂ ਦੀ ਸੈਲਫ ਇੰਪਲੋਇਮੈਂਟ ਇਨਕਮ ਹੈਗੀ ਹੈ, ਅਸੀਂ ਉਹਨਾਂ ਦਾ 5% ਡਾਊਨ ਦੇ ਉੱਤੇ 1 ਈਅਰ ਟੈਕਸ ਰਿਟਰਨ ਦੇ ਬੇਸ 'ਤੇ ਲੋਨ ਕਰਦੇ ਹੈਗੇ ਹਾਂ। ਜੇਕਰ ਤੁਹਾਡੀ 2019 ਦੀ ਟੈਕਸ ਰਿਟਰਨ ਜ਼ਿਆਦਾ ਸੀਗੀ ਅਤੇ 2020 ਦੀ ਲੱਗਦੀ ਘੱਟ ਹੈ ਤਾਂ ਤੁਸੀਂ 2019 ਦੇ ਬੇਸ 'ਤੇ ਲੋਨ ਕਰਾ ਸਕਦੇ ਹੋ। ਅਗਰ 19 ਘੱਟ ਸੀ ਤਾਂ 20 ਦੀ ਥੋੜ੍ਹੀ ਜ਼ਿਆਦਾ ਸ਼ੋਅ ਕਰ ਸਕਦੇ ਹੋ, ਅਤੇ 20 ਦੀ ਅਗਰ ਤੁਸੀਂ ਕਾਫੀ 20 'ਚ ਕਾਫੀ ਵੀ ਉਬਰ ਵਾਲਿਆਂ ਨੇ ਕਾਫੀ ਕੰਮ ਕੀਤਾ ਐਂਡ ਜਾ ਕੇ ਅਤੇ ਦੈਟ ਇਨਕਮ ਇਜ਼ ਆਲਸੋ ਪਲੱਸ ਇਨਕਮ ਹੈਗੀ ਹੈ ਅਤੇ ਅਸੀਂ ਕੈਸ਼ ਵੀ ਕੰਮ ਕੀਤਾ ਕਾਫੀ ਡਰਾਈਵਰ ਨੂੰ ਪਤਾ ਲੱਗਿਆ ਅਤੇ ਦੇ ਕਮੈਂਟ ਕਿ ਵੀ ਸਾਡਾ ਸੀ ਵੀਕਐਂਡ ਕੈਸ਼ ਵੀ ਕੰਮ ਕੀਤਾ, ਸੋ ਵੀ ਕੈਨ ਕੈਲਕੂਲੇਟ ਐਨਾਲਾਈਜ਼ ਕਿ 19 ਇਜ਼ ਬੈਟਰ ਜਾਂ 20 ਇਜ਼ ਬੈਟਰ, ਅਤੇ ਉਹਦੇ ਵਾਸਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਹਰਮਨ ਜੀ, ਕਈ ਸਾਰੀ ਅਗਰ ਅਸੀਂ ਨਿਊਯਾਰਕ ਸਿਟੀ ਦੀ ਜੋਬਸ ਦੀ ਆਫੀਸ਼ੀਅਲ ਦੀ ਗੱਲ ਕਰੀਏ, ਜਿਨ੍ਹਾਂ ਵਿੱਚੋਂ ਨਿਊਯਾਰਕ ਪੁਲਿਸ ਡਿਪਾਰਟਮੈਂਟ ਵੀ ਆਉਂਦਾ ਔਰ ਕਈ ਸਾਰੀ ਹੋਰ ਵੀ ਆਉਂਦੀ ਹੈ ਜੋ ਕਿ ਰਿਲੇਟ ਨੇ ਨਿਊਯਾਰਕ ਸਿਟੀ ਦੇ ਨਾਲ ਸਿੱਧੇ ਤੌਰ 'ਤੇ, ਔਰ ਜੇਕਰ ਕੋਈ ਉਹ ਜੁਆਇਨ ਕਰਦਾ, ਫੋਰ ਐਗਜ਼ਾਮਪਲ ਯੰਗ ਜਨਰੇਸ਼ਨ ਦੀ ਗੱਲ ਕਰੀਏ ਜਾਂ ਕਿਸੇ ਦੇ ਘਰ ਦਾ ਬੇਟਾ ਜਾਂ ਯੂ ਨੋ ਬੇਟੀ ਅਗਰ ਉਹ ਜੁਆਇਨ ਕਰਦੇ ਹਨ, ਸਨ ਜਾਂ ਡਾਟਰ, ਜੇਕਰ ਉਹਨਾਂ ਦੇ ਕੋਲ 2 ਸਾਲ ਦੀ ਨਹੀਂ ਹੈਗੀ ਟੈਕਸ ਰਿਟਰਨ ਔਰ ਉਹਨਾਂ ਦੇ ਕੋਲ ਉਹ ਪੇਪਰ ਵਰਕ ਨਹੀਂ ਹੈਗਾ, ਅਤੇ ਉਹ ਬੈਂਕ ਜਿਹੜੇ ਨੇ ਕਿਸ ਤਰੀਕੇ ਨਾਲ ਕੰਮ ਕਰਦੇ ਨੇ? ਦੇਖੋ, ਅਗਰ ਤਾਂ ਤੁਹਾਨੂੰ ਕੋਈ ਸਕਿੱਲਡ ਜੋਬ ਮਿਲੀ ਹੈ, ਜਿਵੇਂ NYPD ਆਫਿਸਰ ਦੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ 1 ਵੀਕ ਪਹਿਲੇ ਹੁਣੇ ਰੀਸੈਂਟਲੀ ਸਟਾਰਟ ਕੀਤਾ ਹੈ ਕਪਲ ਆਫ ਵੀਕਸ ਅਗੋ, ਅਤੇ ਉਸ ਬੇਸ 'ਤੇ ਕਿਉਂਕਿ NYPD ਇਜ਼ ਅ ਰੈਪੂਟੇਬਲ ਗਵਰਨਮੈਂਟ ਏਜੰਸੀ ਹੈਗੀ ਹੈ, ਉਹਦੀ ਜੋਬ ਮਿਲ ਰਹੀ ਹੈ ਜੀ, ਅਤੇ ਉਹਦਾ ਲੌਂਗ ਕੈਰੀਅਰ ਹੈ, ਪ੍ਰੋਬੇਬਿਲਿਟੀ ਕਿ ਜੋਬ ਜਿਹੜੀ ਕੈਰੀ ਔਨ ਹੋਣ ਦੀ ਬੜੀ ਹਾਈ ਹੈ ਕਿ ਮੋਸਟ ਆਫ ਦਾ ਪੁਲਿਸ ਆਫਿਸਰ ਡੋਂਟ ਕੁਇਟ ਦਾ ਜੋਬ, ਅਤੇ ਉਸ ਬੇਸ 'ਤੇ ਉਹਦੀ ਜੋਬ ਲੈਟਰ ਦੀ ਬੇਸ 'ਤੇ ਤੁਹਾਡਾ ਲੋਨ ਅਸੀਂ ਕਰਵਾ ਸਕਦੇ ਹਾਂ, ਭਾਵੇਂ ਤੁਸੀਂ 2 ਵੀਕ ਪਹਿਲੇ ਜੁਆਇਨ ਕੀਤੀ ਹੈ ਅਤੇ ਤੁਹਾਡੀ ਅਗਰ ਹਿਸਟਰੀ 2 ਸਾਲ ਦੀ ਨਹੀਂ ਹੈ, ਕਿਉਂਕਿ 2 ਸਾਲ ਪਹਿਲੇ ਮੋਸਟ ਲਾਈਕਲੀ ਤੁਸੀਂ ਟ੍ਰੇਨਿੰਗ ਲੈਣ ਗਏ ਜਾਂ ਤੁਸੀਂ ਸਕੂਲ ਪੜ੍ਹੇ, ਕਾਲਜ ਪੜ੍ਹੇ, ਕਾਲਜ ਸਕੂਲ ਤੋਂ ਬਾਅਦ ਵੀ ਟ੍ਰੇਨਿੰਗ ਲਿੱਤੀ ਪੁਲਿਸ NYPD ਦੀ, ਉਸ ਤੋਂ ਬਾਅਦ ਤੁਹਾਡੀ ਜੋਬ ਲੱਗ ਗਈ, ਸੋ ਉਹਦੀ ਬੇਸ ਦੇ ਉੱਤੇ ਬਿਕਾਜ਼ ਪ੍ਰੋਫਾਈਲ ਜੋਬ ਦਾ ਬੜਾ ਹੈਵੀ ਹੈ NYPD ਪੁਲਿਸ ਡਿਪਾਰਟਮੈਂਟ, ਅਤੇ ਉਹਦੇ ਕਰਕੇ ਤੁਹਾਨੂੰ ਜੋਬ ਜਿਹੜੀ ਹੈ ਇਮੀਜੀਏਟਲੀ ਤੁਹਾਨੂੰ ਲੋਨ ਤੁਹਾਨੂੰ ਇਮੀਜੀਏਟਲੀ ਮਿਲ ਜਾਏਗਾ, ਬਿਕਾਜ਼ ਵੀ ਕੈਨ ਜਸਟੀਫਾਈ ਕਿ ਇਹ ਜਿਹੜੀ ਜੋਬ ਹੈ ਇਹ ਪਰਮਾਨੈਂਟ ਜੋਬ ਹੈਗੀ। ਰਾਈਟ, ਠੀਕ ਹੈ ਜੀ। ਸੋ ਜੋ NYPD ਜਿਹਨਾਂ ਨੇ ਜੁਆਇਨ ਕੀਤੀ ਹੈ, ਜਿਹਨਾਂ ਨੂੰ ਲੱਗਦੀ ਹੈ ਆਫੀਸ਼ੀਅਲ ਜੋਬ ਹੈਗੀ ਹੈ, ਦੇ ਕੈਨ ਕਾਲ 516-447-7000। ਹਰਮਨ ਸਿੰਘ ਜੀ ਨਾਲ ਫਰੀ ਪਰਸਨਲ ਕੰਸਲਟੇਸ਼ਨ ਬਣਾਓ ਔਰ ਆਪਦਾ ਜਿਹੜਾ ਸੁਪਨਿਆਂ ਦਾ ਘਰ ਹੈ ਉਹ ਜ਼ਰੂਰ ਲਓ। ਹਰਮਨ ਜੀ, ਕਿਉਂ ਰੈਕਮੈਂਡ ਕਰੋਗੇ? ਅੱਜ ਕਈ ਸਾਰੇ ਸਾਡੇ ਜਿਹੜੇ ਦਰਸ਼ਕ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, 10-10, 15-15, 20-20 ਸਾਲ ਹੋ ਗਏ ਜੋ ਅੱਜ ਵੀ ਰੈਂਟ 'ਤੇ ਰਹਿ ਰਹੇ ਨੇ, ਉਹਨਾਂ ਨੂੰ ਜਾਂ ਤਾਂ ਗਾਈਡ ਨਹੀਂ ਕੋਈ ਠੀਕ ਤਰੀਕੇ ਨਾਲ ਕਰ ਪਾਇਆ ਜਾਂ ਉਹਨਾਂ ਨੇ ਮਨ ਨਹੀਂ ਬਣਾਇਆ, ਤੁਸੀਂ ਉਹਨਾਂ ਨੂੰ ਕੀ ਐਡਵਾਈਸ ਕਰਨਾ ਚਾਹੋਗੇ? ਦੇਖੋ, ਮੈਂ ਸਾਡੀ TV 'ਤੇ ਐਡ ਕਾਫੀ ਸਾਲਾਂ ਆਉਂਦੀ ਜਦ ਤੋਂ ਕੰਪਨੀ ਖੋਲ੍ਹੀ ਅਸੀਂ, ਇੱਕ ਤਮਕ
ਉਹਦੇ ਐਡ ਆਉਂਦੀ ਸੀ, ਫਿਰ ਉਹ ਅਸੀਂ ਛੱਡਤਾ, ਇਨ ਬਿਟਵੀਨ ਬੰਦ ਹੋ ਗਿਆ, ਮਾਰਕੀਟ ਥੋੜ੍ਹੀ ਡਾਊਨ ਹੋ ਗਈ, ਸਲੋ ਹੋ ਗਈ, ਫਿਰ ਦੁਬਾਰਾ ਅਸੀਂ ਤੁਸੀਂ ਸਾਨੂੰ ਇਨਕਰੇਜ ਕੀਤਾ ਜਸ ਪੰਜਾਬੀ ਨੇ ਅਤੇ ਹਰਕੀਰਤ ਜੀ ਨੇ ਕਿ ਬਈ ਬ੍ਰਿੰਗ ਦਿਸ ਇਨਫੋਰਮੇਸ਼ਨ ਬੈਕ ਟੂ ਦ ਪਬਲਿਕ। ਅਤੇ ਹੁੰਦਾ ਕੀ ਹੈ, ਕਈ ਵਾਰ ਲੈਕ ਆਫ ਇਨਫੋਰਮੇਸ਼ਨ ਨਾ ਮਿਲੀ, ਤੁਸੀਂ ਘਰ ਰੈਂਟ ਕਰਦੇ ਰਹੇ, ਰੈਂਟ 2-2.5 ਹਜ਼ਾਰ 3 ਹਜ਼ਾਰ ਰੈਂਟ ਪੇ ਕਰਦੇ ਰਹੇ, ਕਦੀ ਗਾਈਡੈਂਸ ਨਹੀਂ ਮਿਲੀ। ਹੁਣ ਉਹਦੇ ਨਾਲ ਕੀ ਹੋਇਆ, ਜਦ ਤੋਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਤੁਹਾਡੇ ਨਾਲ, ਸਾਡੇ ਕੋਲ ਇੰਨੀਆਂ ਕਾਲਾਂ ਆਉਂਦੀਆਂ ਹੈਗੀਆਂ ਨੇ ਕਿ ਬਈ ਤੁਹਾਡਾ ਸ਼ੋਅ ਦੇਖਿਆ, ਸਾਨੂੰ ਇਨਫੋਰਮੇਸ਼ਨ ਮਿਲੀ, ਸਾਨੂੰ ਇਨਕਰੇਜਮੈਂਟ ਮਿਲੀ, ਤਾਂ ਅਸੀਂ ਮਾਇੰਡ ਮੇਕਅਪ ਕੀਤਾ ਅਸੀਂ ਤੁਹਾਡੇ ਕੋਲ ਆ ਗਏ ਜੀ। ਅਤੇ ਇਸ ਕਰਕੇ ਮੈਂ ਇਨਕਰੇਜ ਕਰਦਾ ਸਾਰਿਆਂ ਨੂੰ, ਕਿਉਂਕਿ ਸਾਡੀ ਜਿਹੜੀ ਸਰਵਿਸ ਜਿਹੜੀ ਹੈ ਉਹ ਨੋ ਕੋਸਟ ਸਰਵਿਸ ਹੈ ਬਾਇਰ ਨੂੰ, ਬਾਇਰ ਸਾਨੂੰ ਕੋਈ ਕਮਿਸ਼ਨ ਪੇ ਨਹੀਂ ਕਰਦਾ, ਸੈਲਰ ਪੇ ਕਰਦਾ ਵੇ। ਅਤੇ ਅਗਰ ਤੁਸੀਂ ਆਪਣਾ ਘਰ ਲੈਣਾ ਚਾਹੁੰਦੇ ਹੋ, ਤੁਹਾਡੀ ਫਰੀ ਕੰਸਲਟੇਸ਼ਨ, ਫਰੀ ਨੋ ਕੋਸਟ ਆਬਲੀਗੇਸ਼ਨ, ਤੁਹਾਡਾ ਕੋਈ ਆਬਲੀਗੇਸ਼ਨ ਨਹੀਂ ਹੈ, ਸਾਨੂੰ ਆ ਕੇ ਮਿਲੋ। ਤੁਹਾਡਾ ਅਗਰ ਅਸੀਂ ਡ੍ਰੀਮ ਹੈਗਾ ਵੇ, ਡ੍ਰੀਮ ਨਹੀਂ ਹੈ ਤਾਂ ਡ੍ਰੀਮ ਨੂੰ ਬਣਾਓ, ਕਿਉਂਕਿ ਬੱਚਿਆਂ ਦੀ ਨਾ ਇੱਕ ਹਮੇਸ਼ਾ ਇੱਕ ਵਿਸ਼ ਹੁੰਦੀ ਹੈ ਕਿ ਸਾਡੇ ਕੋਲ ਵੱਡਾ ਘਰ ਹੋਵੇ, ਅਸੀਂ ਸਾਡੇ ਕੋਲ ਬੈਕ ਯਾਰਡ ਹੋਵੇ, ਕਮਰੇ ਹੋਣ, ਅਤੇ ਕਿਡਸ ਆਲਵੇਜ਼ ਵਾਂਟ ਦੈਟ। ਕਈ ਵਾਰ ਪੇਰੈਂਟਸ ਨੂੰ ਇਨਫੋਰਮੇਸ਼ਨ, ਲੈਕ ਆਫ ਇਨਫੋਰਮੇਸ਼ਨ ਕਰਕੇ ਪੇਰੈਂਟਸ ਸਟੈਪ ਨਹੀਂ ਚੁੱਕਦੇ, ਰਾਈਟ? ਸੋ ਮੇਰੀ ਇੱਕ ਰਿਕੁਐਸਟ ਹੈ ਕਿ ਤੁਸੀਂ ਸਟੈਪ ਚੁੱਕੋ, ਕਾਲ ਕਰੋ ਸਾਨੂੰ, ਸਾਡਾ ਸਟਾਫ ਹੈ ਤੁਹਾਡੇ ਨਾਲ ਬੈਠੇਗਾ, ਵੀ ਵਿਲ ਐਨਾਲਾਈਜ਼ ਕਿ ਤੁਹਾਨੂੰ ਤਾਂ ਕਿੰਨੇ ਦਾ ਘਰ ਮਿਲ ਸਕਦਾ ਵੇ, ਤੁਹਾਨੂੰ ਅਸੀਂ ਘਰ ਲੈ ਕੇ ਦਿਆਂ। ਰਮਨ, ਆਈ ਜਸਟ ਆਸਕ ਯੂ ਵੈਰੀ ਯੂ ਨੋ ਬੇਸਿਕ ਜਿਹਾ ਸਵਾਲ ਹੈਗਾ ਮੇਰਾ, ਪਰ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ। ਜਿਹੜਾ ਵਧੀਆ ਘਰ ਹੈ, ਜਿਵੇਂ ਹਰਮਨ ਜੀ ਨੇ ਕਿਹਾ, ਫੋਰ ਦਾ ਫਸਟ ਟਾਈਮ ਹੋਮ ਬਾਇਰ, ਹਾਓ ਇਟ ਵਿਲ ਚੇਂਜ ਯੋਰ ਲਾਈਫ ਸਟਾਈਲ? ਜੀ ਬਿਲਕੁਲ, ਜੋ ਫਸਟ ਟਾਈਮ ਬਾਇਰ ਵਾਸਤੇ ਜੋ ਉਹਦਾ ਜੋ ਸੁਪਨਿਆਂ ਦਾ ਘਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਕਿਵੇਂ ਉਹਨਾਂ ਦਾ ਲਾਈਫ ਸਟਾਈਲ ਚੇਂਜ ਕਰੇਗਾ ਕਿ ਜਿਵੇਂ ਅੱਜ ਫਰਜ਼ ਕਰੋ ਪ੍ਰੋਫੈਸ਼ਨਲ ਗਰੋਥ ਵਾਸਤੇ, ਉਹਨਾਂ ਦੇ ਕਰੀਅਰ ਵਾਸਤੇ, ਹਾਓ ਇਟ ਵਿਲ ਯੂ ਨੋ ਟਰਾਂਸਫਾਰਮ ਦੇਅਰ ਲਾਈਫ? ਡੈਫੀਨੇਟਲੀ, ਫੋਰ ਐਨ ਇੰਸਟੈਂਸ, ਹੁਣ ਕਾਫੀ ਦੁਨੀਆ ਜਦ ਮੂਵਮੈਂਟ ਸਟਾਰਟ ਹੋਈ ਆਫਟਰ ਕੋਵਿਡ, ਅਲੋਟ ਆਫ ਪੀਪਲ ਸਟਾਰਟਡ ਮੂਵਿੰਗ ਆਊਟ ਆਫ ਦੇਅਰ ਰੈਂਟਲ ਅਪਾਰਟਮੈਂਟਸ ਵਗੈਰਾ ਤੋਂ, ਉਹਨਾਂ ਨੇ ਲੌਂਗ ਆਈਲੈਂਡ ਵਗੈਰਾ ਮੂਵ ਕਰਨਾ ਕਿਉਂ ਸਟਾਰਟ ਕੀਤਾ? ਬਿਕੋਜ਼ ਆਫ ਦਾ ਕੁਆਲਿਟੀ ਆਫ ਲਾਈਫ, ਐਂਡ ਅਪੇਰੈਂਟਲੀ ਫੋਰ ਅ ਬੈਟਰ ਫਿਊਚਰ ਇਨ ਟਰਮਸ ਆਫ ਐਜੂਕੇਸ਼ਨ ਐਂਡ ਸਕੂਲਸ, ਬਿਕੋਜ਼ ਲੌਂਗ ਆਈਲੈਂਡ ਹੈਵ ਅ ਬੈਟਰ ਸਕੂਲਸ ਐਸ ਕੰਪੇਅਰ ਟੂ ਨਿਊਯਾਰਕ ਸਿਟੀ। ਅਤੇ ਉੱਥੇ ਜਾ ਕੇ ਪਹਿਲੀ ਚੀਜ਼ ਕੀ ਹੁੰਦੀ ਹੈ ਕਿ ਤੁਹਾਨੂੰ ਜੋ ਘਰ ਦੇ ਲੋਟ ਵਗੈਰਾ ਮਿਲਦੇ ਨੇ ਉਹ ਇੰਨੇ ਖੁੱਲ੍ਹੇ ਵਗੈਰਾ ਮਿਲਦੇ ਨੇ, ਜਿਸ ਕਰਕੇ ਕੀ ਹੁੰਦਾ ਕਿ ਤੁਹਾਡੀ ਪਹਿਲੀ ਚੀਜ਼ ਜੋ ਕੋਵਿਡ ਦਾ ਸਭ ਤੋਂ ਵੱਡਾ ਡਰ ਸੀ ਕਿ ਇਕੱਠਾ ਰਹਿ ਕੇ ਉਹ ਚੀਜ਼ ਜ਼ਿਆਦਾ ਤੇਜ਼ ਸਪਰੈਡ ਹੁੰਦੀ ਹੈ, ਰਾਈਟ? ਉਸ ਤੋਂ ਛੁਟਕਾਰਾ ਮਿਲਦਾ, ਪਲੱਸ ਵੱਡਾ ਘਰ ਹੋਣ ਦੇ ਕਰਕੇ ਤੁਹਾਡੇ ਕੋਲ ਯਾਰਡ ਸਪੇਸ ਅੱਛੀ ਹੁੰਦੀ ਹੈ, ਬੱਚੇ ਛੋਟੇ ਹੋਣ ਜਿਹੜੇ ਕਿ ਕੋਵਿਡ ਦੇ ਟਾਈਮ 'ਤੇ ਬਾਹਰ ਨਹੀਂ ਨਿਕਲ ਸਕੇ, ਕਿੱਥੇ ਖੇਡ ਨਹੀਂ ਸਕੇ, ਉਹ ਆਪਣੇ ਘਰ ਦੇ ਵਿੱਚ ਯਾਰਡ 'ਚ ਖੇਡ ਰਹੇ ਹੋਣਗੇ ਅਤੇ ਪੇਰੈਂਟਸ ਨੂੰ ਵੀ ਕੋਈ ਹੈਡੇਕ ਨਹੀਂ ਹੋਏਗੀ, ਟੈਨਸ਼ਨ ਨਹੀਂ ਹੋਏਗੀ। ਔਰ ਪਲੱਸ ਤੁਹਾਡਾ ਹੁੰਦਾ ਕੀ ਹੈ ਕਿ ਜੋ ਸਕੂਲਸ ਨੇ, ਨੋ ਡਾਊਟ ਥੋੜ੍ਹੇ ਬਹੁਤੇ ਟੈਕਸਿਸ ਡਿਫਰ ਆਉਂਦਾ ਹੀ ਆਉਂਦਾ ਐਜ਼ ਕੰਪੇਅਰ ਟੂ ਨਿਊਯਾਰਕ ਸਿਟੀ ਐਂਡ ਲੌਂਗ ਆਈਲੈਂਡ, ਬਟ ਜੋ ਤੁਸੀਂ ਟੈਕਸਿਸ ਹੈ, ਜਸਟ ਕੰਸਿਡਰ ਇਟ ਐਜ਼ ਐਨ ਇਨਵੈਸਟਮੈਂਟ ਇਨ ਯੋਰ ਚਾਈਲਡਸ ਫਿਊਚਰ, ਉਹ ਤੁਸੀਂ ਬੈਟਰ ਫਿਊਚਰ ਵਾਸਤੇ ਇਨਵੈਸਟ ਕਰ ਰਹੇ ਹੋ, ਐਂਡ ਡਾਊਨ ਦਾ ਲਾਈਨ ਤੁਹਾਡੀ ਕੁਆਲਿਟੀ ਆਫ ਲਾਈਫ ਫੋਰ ਯੂ ਐਂਡ ਯੋਰ ਫੈਮਿਲੀ ਐਂਡ ਯੋਰ ਅਪਕਮਿੰਗ ਫਿਊਚਰ ਫੈਮਿਲੀ ਵਿਲ ਬੀ 110% ਬੈਟਰ ਐਜ਼ ਕੰਪੇਅਰ ਟੂ ਲਿਵਿੰਗ ਇਨ ਅ ਰੈਂਟਲ ਅਪਾਰਟਮੈਂਟ। ਠੀਕ ਹੈ ਜੀ। ਅਤੇ ਹਰਮਨ ਜੀ, ਟੀਮ ਦੇ ਤੁਹਾਡੇ ਹੋਰ ਮੈਂਬਰਸ ਦੀ ਗੱਲ ਕਰੀਏ, ਭਾਵੇਂ ਉਹ ਆਪਣੇ ਗੁਰਦੀਪ ਸਿੰਘ ਹੋਣ, ਭਾਵੇਂ ਬੋਬੀ ਚਾਵਲਾ ਹੋਣ, ਮਾਸਟਰ ਮੋਹਿੰਦਰ ਸਿੰਘ ਹੋਣ, ਨਿਰਮਲ ਸਿੰਘ ਹੋਣ, ਟੀਮ ਜਿਹੜੀ ਹੈ ਬੜੀ ਐਗਰੈਸਿਵਲੀ ਤਰੀਕੇ ਨਾਲ ਲੋਕਾਂ ਨੂੰ ਉਹਨਾਂ ਦਾ ਡ੍ਰੀਮ ਹਾਊਸ ਦਿਵਾਉਣ ਦੇ ਵਿੱਚ ਕੰਮ ਵੀ ਕਰ ਰਹੀ ਹੈ। ਸੋ ਤੁਹਾਡੀ ਟੀਮ ਦੀ ਗੱਲ ਕਰੀਏ, ਉਹਨਾਂ ਨੂੰ ਹੋਰ ਕੀ ਟ੍ਰੇਨ ਕਰਦੇ ਹੋ ਤੁਸੀਂ ਬਕਾਇਦਾ, ਉਹ ਵੀ ਮੈਂ ਸਵਾਲ ਤੁਹਾਡੇ ਤੋਂ ਲਊਂਗਾ। ਇੱਕ ਸਵਾਲ ਬੜਾ ਇੰਪੋਰਟੈਂਟ ਇੱਥੇ ਜਿਹੜੇ ਦਰਸ਼ਕਾਂ ਨੇ ਪੁੱਛਿਆ, ਵੀ ਆਰ ਟਰਾਇੰਗ ਟੂ ਰੀਫਾਈਨੈਂਸ ਅਵਰ ਹੋਮ, ਟੈਨੈਂਟਸ ਅਪਸਟੇਅਰ ਆਰ ਨੋਟ ਗਿਵਿੰਗ ਟੂ ਐਕਸੈਸ ਟੂ ਦੀ ਅਪਰੇਜ਼ਲ, ਕੈਨ ਵੀ ਗੈਟ ਦਾ ਰੀਫਾਈਨੈਂਸ ਡਨ ਵਿਦਆਊਟ ਦਾ ਸੈਕਿੰਡ ਫਲੋਰ ਇੰਸਪੈਕਸ਼ਨ? ਇਹ ਜੀ ਬਹੁਤ ਹੀ ਇੱਕ ਟੈਕਨੀਕਲ ਕੁਸ਼ਚਨ ਅਤੇ ਪ੍ਰੋਬਲਮ ਵਾਲਾ ਹੈਗਾ ਵੇ ਕੁਸ਼ਚਨ ਜਿਹੜਾ, ਕਿ ਬਈ ਕਈ ਵਾਰ ਹੁੰਦਾ ਹੈ ਕਿ ਟੈਨੈਂਟ ਜਿਹੜੇ ਨੇ ਲੌਂਗ ਟਰਮ ਰਹਿ ਰਹੇ ਨੇ ਉਹਦੇ ਵਿੱਚ, ਕਈ ਵਾਰ ਟੈਨੈਂਟਸ ਦੀ ਆਪਸ 'ਚ ਲੈਂਡਲੋਰਡ ਦੀ ਨਹੀਂ ਬਣਦੀ ਆਪਸ ਵਿੱਚ, ਹੁਣ ਲੈਂਡਲੋਰਡ ਰੀਫਾਈਨੈਂਸ ਕਰਾਉਣਾ ਚਾਹੁੰਦੇ ਨੇ, ਸਾਡੇ ਕੋਲ ਕਾਫੀ ਇਹੋ ਜਿਹੇ ਕੇਸਿਸ ਆਉਂਦੇ ਨੇ ਸਾਡੇ ਕੋਲ ਕਿ ਬਈ ਹੁਣ ਅਸੀਂ ਆਪਣਾ ਘਰ, ਕਿਉਂਕਿ ਰੇਟਸ ਨੇ ਲੋਨ, ਅਸੀਂ ਬੈਨੀਫਿਟ ਲੈਣਾ ਚਾਹੁੰਦੇ ਹਾਂ ਲੋ ਰੇਟ ਦਾ, ਮਗਰ ਸਾਡਾ ਟੈਨੈਂਟ ਕੋਆਪਰੇਟ ਨਹੀਂ ਕਰਦਾ, ਸਾਨੂੰ ਐਕਸੈਸ ਨਹੀਂ ਦੇ ਰਿਹਾ, ਬੈਂਕ ਕਹਿੰਦਾ ਅਸੀਂ ਅਪਰੇਜ਼ਲ ਕਰਾਉਣੀ ਹੈ, ਅਤੇ ਉਸ ਬਿਨਾਂ ਅਪਰੇਜ਼ਲ ਦੇ ਅਸੀਂ ਲੋਨ ਨਹੀਂ ਕਲੋਜ਼ ਕਰ ਸਕਦੇ। ਪਿੱਛੇ ਇੱਕ ਸਕੀਮ ਆਈ ਸੀ ਜਿਹਦੇ 'ਚ ਅਪਰੇਜ਼ਲ ਵੇਵਰ ਮਿਲਦੇ ਸੀ ਸਾਨੂੰ, ਕਿ ਤੁਸੀਂ ਅਪਰੇਜ਼ਲ ਬਾਹਰੋਂ, ਕਿਉਂਕਿ ਕੋਵਿਡ ਕਰਕੇ ਸੇਫ ਨਹੀਂ ਸੀਗਾ ਕਿ ਅੰਦਰ ਜਾਣਾ, ਅਤੇ ਅਪਰੇਜ਼ਲ ਬਾਹਰੋਂ ਬਾਹਰ ਕਰਕੇ ਚਲੇ ਗਏ, ਰਾਈਟ? ਉਹ ਚੇਂਜ ਹੋਇਆ ਕਿ ਥੋੜ੍ਹਾ ਜਿਹਾ ਹੁਣ ਅਪਰੇਜ਼ਲ ਕਰਨੀ ਹੈ, ਬੈਂਕਾਂ ਨੇ ਰਿਸਟ੍ਰਿਕਸ਼ਨ ਲਗਾ ਦੀਆਂ ਨੇ ਕਿ ਤੁਸੀਂ ਅਪਰੇਜ਼ਲ ਕੁਛ ਪੋਰਸ਼ਨ ਉਹਦਾ ਕਰ ਜਾ ਕੇ ਅੰਦਰੋਂ ਵੇਖੋ ਕਿ ਘਰ ਅੰਦਰੋਂ ਠੀਕ ਆ ਕਰੇ, ਕਿ ਉਹ ਇੱਕ ਕਈ ਜਗ੍ਹਾ 'ਤੇ ਮਿਸਰੀਪ੍ਰਜੈਂਟੇਸ਼ਨ ਹੋ ਗਈ, ਘਰ ਅੰਦਰੋਂ ਪੂਰਾ ਟੁੱਟਾ ਹੋਇਆ ਸੀਗਾ ਅਤੇ ਉਹ ਅਪਰੇਜ਼ਲ ਬਾਹਰੋਂ ਕਰ ਲਈ ਅਤੇ ਪ੍ਰੋਬਲਮ ਆਈ ਬੈਂਕ ਨੂੰ, ਅਤੇ ਸੈਕਿੰਡ ਫਲੋਰ ਦਾ ਅਗਰ ਐਕਸੈਸ ਨਹੀਂ ਹੈ ਤਾਂ ਤੁਸੀਂ, ਬਟ ਤੁਸੀਂ ਅਗਰ ਫਸਟ ਫਲੋਰ ਦਾ ਐਕਸੈਸ ਦਿੱਤਾ ਵੇ ਤਾਂ ਉਹ ਐਕਸੈਪਸ਼ਨ ਸਾਨੂੰ ਮਿਲ ਸਕਦੀ ਹੈ। ਵੱਡੇ ਬੈਂਕ ਜਿਹੜੇ ਹੈਗੇ ਨੇ, ਬਿਗ ਬੈਂਕਸ, ਉਹਨਾਂ ਕੋਲ ਐਕਸੈਪਸ਼ਨ ਨਹੀਂ ਹੁੰਦੀਆਂ। ਸਾਡੇ ਕੋਲ ਕੀ ਹੁੰਦਾ ਕਿ ਸਾਡਾ ਬ੍ਰੋਕਰ ਬਿਜ਼ਨਸ ਹੁੰਦਾ, ਅਸੀਂ 13-14 ਬੈਂਕਾਂ ਨਾਲ ਕੰਮ ਕਰਦੇ ਹਾਂ,
ਤਾਂ ਅਸੀਂ ਬੈਂਕਾਂ ਨੂੰ ਜਾ ਕੇ ਅਸੀਂ ਆਪਣੀ ਕੇਸ ਪ੍ਰੈਜ਼ੈਂਟ ਕਰਦੇ ਹਾਂ ਕਿ ਵੀ ਇਹ ਪ੍ਰੋਬਲਮ ਹੈਗੀ ਹੈ, ਠੀਕ ਹੈ, ਐਂਡ ਅਗਰ ਤੁਸੀਂ ਓਵਰਆਲ ਘਰ ਦੀ ਕੰਡੀਸ਼ਨ ਦੇ ਕੇ ਜੇ ਦੇ ਡੂ ਗਿਵ ਅਸ ਐਕਸੈਪਸ਼ਨ ਬਈ ਸੈਕਿੰਡ ਫਰ ਦੀ ਇਨਸਪੈਕਸ਼ਨ ਤੋਂ ਬਿਨਾਂ ਅਪ੍ਰੈਜ਼ਲ ਹੋ ਜਾਵੇ। ਮੈਂ ਉਸ ਸਵਾਲ ਤੇ ਵੀ ਆਉਂਗਾ ਜਿਹੜਾ ਟੀਮ ਦਾ ਪੁੱਛਿਆ ਸੀ, ਪਰ ਮੈਂ ਅਖੀਰਲਾ ਸਵਾਲ ਲੈ ਲਵਾਂ। ਵੀ ਡਿਡ ਨਾਟ ਫਾਈਲ ਆਰ ਟੈਕਸ ਰਿਟਰਨਸ ਫਾਰ ਲਾਸਟ 2 ਇਅਰਸ, ਵੁੱਡ ਲਾਈਕ ਟੂ ਪੁੱਟ ਡਾਊਨ 40% ਡਾਊਨ ਪੇਮੈਂਟ, ਹੈਵ ਅ ਗੁੱਡ ਕ੍ਰੈਡਿਟ ਸਕੋਰ, ਕੈਨ ਵੀ ਗੈਟ ਦ ਲੋਨ ਵਿਦਆਊਟ ਦ ਟੈਕਸ ਰਿਟਰਨਸ? ਹਾਂਜੀ, ਇਹ ਅਸੀਂ ਜੀ ਬੜਾ ਪਾਪੂਲਰ ਪ੍ਰੋਗਰਾਮ ਹੈਗਾ ਵੇ, ਜਿਹੜਾ ਬੜਾ ਫਿੱਟ ਹੁੰਦਾ ਆਪਣੀ ਏਸ਼ੀਅਨ ਕਮਿਊਨਿਟੀ ਕਮਿਊਨਿਟੀਜ਼ ਦੇ ਵਿੱਚ, ਆਪਣੀ ਕਮਿਊਨਿਟੀ 'ਚ ਹੋਰ ਜਿਹੜੀਆਂ ਕਮਿਊਨਿਟੀ ਹੈਗੀਆਂ ਨੇ, ਕਿ ਕਈ ਵਾਰ ਅਸੀਂ ਆਪਣੀ ਟੈਕਸ ਰਿਟਰਨ ਨਹੀਂ ਫਾਈਲ ਕੀਤੀਆਂ ਜਾਂ ਕਈ ਵਾਰ ਅਸੀਂ ਘੱਟ ਫਾਈਲ ਕੀਤੀਆਂ, ਮਗਰ ਅਸੀਂ ਯੂਨੋ ਅਤੇ ਲੈਕ ਆਫ ਟਾਈਮ ਨਹੀਂ ਮਿਲਿਆ, ਬਿਜ਼ੀ ਰਹੇ, ਮਗਰ ਤੁਸੀਂ 40% ਡਾਊਨ ਦੇ ਰਹੇ ਹੋ ਅਤੇ ਤੁਹਾਡਾ ਕ੍ਰੈਡਿਟ ਵੀ ਅੱਛਾ ਵੇ, ਅਤੇ ਨੋ ਇਨਕਮ ਚੈੱਕ ਰਹੇ, ਨੋ ਟੈਕਸ ਰਿਟਰਨ ਲੋਨ ਹੁੰਦੇ ਰਹੇ, ਇੰਟਰਸਟ ਰੇਟ ਥੋੜ੍ਹਾ ਮਹਿੰਗਾ ਹੁੰਦਾ ਵੇ, ਬਟ ਵੀ ਕੈਨ ਡੂ ਦੋਜ਼ ਲੋਨਸ। ਉਹ ਲੋਨ ਬੜੇ ਪਾਪੂਲਰ ਨੇ ਅੱਜ ਕੱਲ੍ਹ, ਕਾਫੀ ਬਹੁਤ ਪਾਪੂਲਰ, ਕਾਫੀ ਸਾਡੇ ਕੋਲ ਕਾਫੀ ਕਲਾਇੰਟਸ ਆਉਂਦੇ ਨੇ, ਖਾਸ ਕਰਕੇ ਜਿਹੜੀਆਂ ਮਿਡਲ ਈਸਟਰਨ ਕਮਿਊਨਿਟੀਜ਼ ਨੇ, ਆਪਣੀ ਪੰਜਾਬੀ ਕਮਿਊਨਿਟੀ, ਪਾਕਿਸਤਾਨੀ ਕਮਿਊਨਿਟੀਜ਼, ਕਾਫੀ ਬਿਜ਼ਨਸਮੈਨ ਜਿਹੜੇ ਲੋਕ ਹੈਗੇ ਨੇ ਜਿਹੜੇ ਕਿ ਆਪਣੀ ਇਨਕਮ ਟੈਕਸ ਰਿਟਰਨ ਨਹੀਂ ਫਾਈਲ ਕੀਤੀ ਹੋਈ ਜਾਂ ਪੈਂਡਿੰਗ ਨੇ ਟੈਕਸ ਰਿਟਰਨ, ਅਤੇ ਦਿਸ ਇਜ਼ ਅ ਪਰਫੈਕਟ ਪ੍ਰੋਗਰਾਮ ਫੋਰ ਦੈਮ। ਸੋ ਫਾਰ ਤੁਹਾਡਾ ਕ੍ਰੈਡਿਟ ਸਕੋਰ ਅਗਰ ਅੱਛਾ ਵੇ, ਵੀ ਕੈਨ ਡੂ ਦਾ ਲੋਨ ਫਾਰ ਯੂ। ਯੈਸ, ਬਿਲਕੁਲ। 516-441-7000 ਆਪਣੀ ਅਪਾਇੰਟਮੈਂਟ ਬੁੱਕ ਕਰਾਓ, ਪੰਜਾਬ ਐਵਨਿਊ ਹੁਣੇ ਜਾਓ, ਫਰੀ ਪਰਸਨਲ ਕੰਸਲਟੇਸ਼ਨ ਲਈ ਔਰ ਆਪਣੇ ਡ੍ਰੀਮ ਹਾਊਸ ਲਈ ਹਰਮਨ ਸਿੰਘ ਜੀ ਹੋਰਾਂ ਤੋਂ ਐਡਵਾਈਸ ਲੈ ਕੇ ਆਓ। ਹਰਮਨ ਜੀ, ਜਾਂਦੇ ਜਾਂਦੇ ਆਪਣੀ ਟੀਮ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ। ਦੇਖੋ ਜੀ, ਮੇਰੀ ਟੀਮ ਦਾ ਸਾਡਾ ਓਬਜੈਕਟਿਵ ਇੱਕੋ ਹੀ, ਅਸੀਂ ਜੋ ਜਦੋਂ ਵੀ ਬੈਠਦੇ ਹਾਂ ਇੱਕੋ ਗੱਲ ਕਰਦੇ ਹਾਂ ਕਿ ਤੁਸੀਂ ਆਪਣੀ ਕਸਟਮਰ ਦਾ ਬੈਨੀਫਿਟ ਦੇਖਣਾ, ਕਿ ਤੁਹਾਡਾ ਬੈਨੀਫਿਟ ਤਾਂ ਬਾਅਦ 'ਚ ਹੋ ਹੀ ਜਾਣਾ, ਕਿ ਤੁਹਾਡਾ ਕਸਟਮਰ ਖੁਸ਼ ਹੋ ਗਿਆ, ਕਲੋਜ਼ਿੰਗ ਹੋ ਗਈ, ਤੁਹਾਨੂੰ ਤਾਂ ਪੇਚੈੱਕ ਮਿਲ ਜਾਣਾ, ਮਗਰ ਪਹਿਲਾ ਓਬਜੈਕਟਿਵ ਕਦੀ ਇਹ ਨਹੀਂ ਰੱਖਣਾ ਕਿ ਵੀ ਸਾਨੂੰ ਅਸੀਂ ਆਪਣੀ ਕਮਿਸ਼ਨ ਨੂੰ ਵੇਖੀਏ ਕਿ ਸਾਨੂੰ ਕਮਿਸ਼ਨ ਜ਼ਿਆਦਾ ਮਿਲੇਗੀ, ਇਹ ਘਰ ਵੇਚਦੀ ਇਹ ਘਰ ਵੇਚਦੀ, ਨਹੀਂ। ਕਈ ਸਾਨੂੰ ਬ੍ਰੋਕਰ ਮਾਰਕੀਟ 'ਚ ਏਜੰਟ ਹੈਗੇ ਨੇ, ਉਹ ਵੇਖਦੇ ਨੇ ਵੀ ਕਿੰਨੀ ਕਮਿਸ਼ਨ ਮਿਲ ਰਹੀ ਹੈ, ਕਿਉਂਕਿ ਲਿਸਟਿੰਗ 'ਤੇ ਲਿਖਿਆ ਹੁੰਦਾ, ਐਂਡ ਦੈਨ ਦੇ ਗੋ ਸ਼ੋ ਦਾ ਹਾਊਸ। ਸਾਡੇ ਨਹੀਂ ਹੈ, ਸਾਡੇ ਆਫਿਸ ਦੇ ਵਿੱਚ ਕੋਈ ਵੀ ਏਜੰਟ ਜਿਹੜਾ ਹੈਗਾ, ਤੁਸੀਂ ਆਓਗੇ, ਯੂ ਤੁਹਾਨੂੰ ਆਪਣਾ ਘਰ ਫੀਲ ਹੋਇਆ, ਫੀਲ ਲਾਈਕ ਹੋਮ, ਕਿ ਤੁਸੀਂ ਆਪਣੇ ਘਰ ਆਏ ਹੋ ਕੰਮ ਕਰਨ ਵਾਸਤੇ। ਉਹ ਜੋ ਆਪਣਾਪਨ ਜੋ ਤੁਹਾਨੂੰ ਇੱਥੇ ਮਿਲੇਗਾ, ਉਹ ਤੁਹਾਨੂੰ ਬਾਹਰ ਦੇ ਆਫਿਸ 'ਚ ਨਹੀਂ ਮਿਲਦਾ। ਮੈਂ ਬੜੇ ਏਜੰਟਸ ਨਾਲ ਕੰਮ ਕਰਦਾ ਵਾਂ, ਬੜੇ ਕੰਪਨੀਆਂ ਨਾਲ ਕੰਮ ਕਰਦਾ ਵਾਂ, ਮੈਂ ਗਾਰੰਟੀ ਕਰਦਾ ਜੋ ਇਨਵਾਇਰਮੈਂਟ, ਜੋ ਐਟਮੋਸਫੇਅਰ ਤੁਹਾਨੂੰ ਸਾਡੇ ਆਫਿਸ ਮਿਲੇਗਾ, ਜੋ ਆਪਣਾਪਨ, ਉਹ ਤੁਹਾਨੂੰ ਬਾਹਰ ਹਰ ਏਜੰਟ 'ਚ ਨਹੀਂ ਮਿਲੇਗਾ। ਬਿਲਕੁਲ, ਦੈਟ ਇਜ਼ ਮਾਈ ਗੋਲ ਟੂ ਆਈ ਟੈਲ ਮਾਈ ਟੀਮ ਮੈਂਬਰ। ਬਿਲਕੁਲ, ਅਸੀਂ ਇੱਥੇ ਗੁਰਦੀਪ ਸਿੰਘ ਹੋਰਾਂ ਨੂੰ ਵੀ ਮਿਸ ਕਰ ਰਹੇ ਹਾਂ, ਨੈਕਸਟ ਟਾਈਮ ਜ਼ਰੂਰ ਉਹਨਾਂ ਨਾਲ ਵੀ ਰਾਬਤਾ ਕਰਾਂਗੇ। ਟਿਲ ਦ ਟਾਈਮ ਰਮਨ, ਨੈਕਸਟ ਵੀਕ ਸਾਨੂੰ ਜ਼ਰੂਰ ਖੁਸ਼ਖਬਰੀ ਦਿਓ, ਤੁਸੀਂ ਵੀ ਆਪਣਾ ਘਰ ਕਦਾ ਕਲੋਜ਼ ਕਰਕੇ ਅਤੇ ਸਾਨੂੰ ਮਿਠਾਈ ਦਾ ਡੱਬਾ ਜ਼ਰੂਰ ਭਿਜਵਾਇਓ। ਤੁਹਾਡੇ ਮਿਠਾਈ ਦੇ ਡੱਬੇ ਕਾਫੀ ਸਾਰੇ ਪੈਂਡਿੰਗ ਨੇ, ਪਰ ਨੈਕਸਟ ਵੀਕ ਮੈਂ ਨਹੀਂ ਛੱਡਾਂਗਾ। ਫਿਲਹਾਲ ਜਿਹੜੇ ਦਰਸ਼ਕ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, ਜੇਕਰ ਤੁਸੀਂ ਹਜੇ ਤੱਕ ਹਰਮਨ ਸਿੰਘ ਜੀ ਹੋਰਾਂ ਨੂੰ ਨਹੀਂ ਮਿਲੇ, ਜਾ ਕੇ ਪੰਜਾਬ ਐਵਨਿਊ ਤੁਸੀਂ ਜਾ ਕੇ ਉਹਨਾਂ ਨੂੰ ਮਿਲ ਸਕਦੇ ਹੋ। ਇਫ ਯੂ ਆਰ ਲਿਵਿੰਗ ਇਨ ਲੌਂਗ ਆਈਲੈਂਡ, ਯੂ ਕੈਨ ਗੋ ਟੂ ਦੇਅਰ ਹਿਕਸਵਿਲ ਆਫਿਸ ਐਸ ਵੈਲ, ਬਟ ਉਸ ਤੋਂ ਪਹਿਲਾਂ ਤੁਸੀਂ ਆਪਣੀ ਅਪੁਆਇੰਟਮੈਂਟ ਹੁਣੇ ਹੀ ਕਰਾ ਲਓ, ਆਪਣਾ ਮਨ ਬਣਾਓ ਅਤੇ ਆ ਜਾਓ। ਮੈਂ ਸੀਗਾ ਹਰਕੀਰਤ ਸਿੰਘ ਆਲੂਵਾਲੀਆ ਵਿਦ ਹਰਮਨ ਸਿੰਘ ਐਂਡ ਰਮਨਪ੍ਰੀਤ ਸਿੰਘ, ਓਮਨੀ ਮੋਰਗੇਜ ਓਮਨੀ ਰਿਐਲਿਟੀ ਇਹਨਾਂ ਦੇ ਸ਼ੋਅ ਦੇ ਵਿੱਚ। ਨੈਕਸਟ ਵੀਕ ਆਵਾਂਗੇ ਲੈ ਕੇ ਹੋਰ ਸਰਗਰਮੀਆਂ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਵੋ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।